फिर सारे दर्शकों को शेयर दिता दी प्यार भरी नमस्ते सत श्री अकाल वेलकम टू सांझ दिलां दी। सारे दे की हाल चाल है जी? ठीक ठाक हो? लो जी नवा दिन नवियां गल्लां ते दिन वीरवार। वैसे तुसीं इंतजार करे हो गे कि अज शायरी दा जिहड़ा विषय है वह की होएगा, जां फिर कोई गैसट होणगे जां फिर किसी होर बारे गल करांगे। वैसे ना बड़ी मज़ेदार गल है, मैं शुरुआत करना चाहनी हाँ। रोज़मर्रा दीआं गल्लां होंदीआं ने है ना जिंदगी दीआं, बड़ी ना किचन दे विच काम कर रही सी, काम करदे करदे होर घर दे काम याद आ गए ते उस तो बाद मैं क्या हाय गवांडी ना बड़ा वधिया खाणा बना रहे हैगे आ। मैं क्या वाह वाह गवांडी ते गाइनीज हैगे आ। एनीवे थले आके पता चलिया कि जिहड़ा अपना खाना रखिया सीगा वह सारा सड़ गया ते वह अपनी किचन तो स्मैल आ रही सीगी। एनीवे जिंदगी चलती रहेगी, चलती हुई जिंदगी दे विच हर दिन हरेक की कोशिश होंदी है कि असी कुछ ना कुछ वखरा करिए, कुछ ना कुछ नवा करिए। उस दे लई कई वार उम्र दे उस मकाम ते पहुँच के सानू मंजिल मिल जाती है, जां असी एक भटकते रहते कि असी किसी मुकाम ते पहुँचना हैगा। वो मंजिल की है, उसकी उसका रस्ता की हैगा, उत्थे तक किवें पहुँचा जाए, यह सब गल्लां हरेक दे मन दे विच आंदियां ने। कई भैणां कई साढ़े प्रोग्राम वेख रहे ने, जिहड़े भरा कई फैमिलीज़ इस वक्त बैठिया होणगियां जिन्हें दे मन दे विच छोटे हुंदियां तो लैके हुण तक किन्नियां ही ख्वाहिशां होनियां ने, असी कुछ करिए जिंदगी दे विच, दुनिया दे विच, लोकां दे विच जदों असी वापरीए, जदों उनां दे विच विचरीए ते कुछ एहो जिहा साढ़े नाल होए कि लोग सानू जाणन, कुछ एहो जिहा वापरे कि लोकां दे विच साडी पहचान होए। हुण इह ते बंदे दे उपर डिपेंड है कि वह जिहड़ी पहचान है वह चंगी है, वह पहचान किस तरह की है, कि वह सिंगर बनना चाहता है, कि वह राइटर बनना चाहता है, कि वह कोई ब्यूटिशियन बनना चाहता है, कि वह कोई पॉलिटिशियन बनना चाहता है, यह उस इंसान की अपनी सोच जां उसके परसनल इंटरस्ट के उपर हुंदा है, उसका रुझान किस वल है। जदों तुसी छोटी उम्र ते नहीं पर हाँ ठीक ठाक उम्र के विच एक वो ना कमा लेंदे हो ते फिर जदों उन्हां दी मुलाकात साढ़े नाल हुंदी है और साढ़े राही तुहाडे तक मुलाकात हुंदी है ते फिर नैचुरली कुदरती गल हैगी है कि बड़ा माण महसूस हुंदा है अपने पंजाबी भैन भरावां ते, जिहड़े कि इस मुल्क दे विच आ के भी अपने पंजाबी विरसे नूं संभाल के उन्होंने रखिया होया, घर घर तक पहुँचाते हैं, जी जान दे नाल मेहनत करते हैं और उन्होंने एक वक्री पहचान बनी होंगी है। सोच रहे हो गए तुसी कि मैं किस दे बारे गल कर रही हाँ? प्यारे दर्शको अज साडे स्टूडियो दे विच साडे बहुत खास सारे मेहमान बड़े खास होंदे आ, बहुत उन्होंने पहचान हैगी और सानू बड़ा माण हुंदा है कि असीं उन्हां नूं तुहाडे सामने तुहाडे रूबरू कराने आ। सो नन अदर दैन लखवीर जौहल जी, जिहड़े कि न्यूयॉर्क अमेरिका कैनेडा दे विच सारे उन्होंने जानते हैं, उन्होंने उन्होंने बारे कोई मैंने बहुत ज़्यादा दसन की जरूरत नहीं है, पर हाँ कुछ दर्शक जिहड़े कि घर दे विच बैठे इस वक्त साडा प्रोग्राम वेख रहे हैं शायद उन्होंने ना पता होए, तो मैं उन्होंने दस दिया कि अमरीका दे विच जो पंजाबी सिंगरस आते हैं एक बहुत वड्डी जिम्मेवारी होंदी है उन्होंने सिंगरस नूं इत्थे रखना, उन्होंने सिंगरस की प्रमोशन, उन्होंने शोज़, उन्होंने वक् वक् थावां ते उन्होंने सारी टेक केयर करना और एक बहुत स्ट्रैस होंदा है दिमाग दे विच, उस सारी जिम्मेवारी इन्हां दे मोढ़िआं ते हैगी है। सो वह कौन ने, उन्होंने की सोच सीगी, किवें उन्होंने शुरुआत की, उन्होंने की कंपनी का नाँ हैगा, कंपनी किवें शुरू हुई, मैं कि दस सकती हाँ, कुछ गलत ना दसिया जाए, कुछ थोड़ा ना दसिया जाए। मुलाकात करते हैं लखवीर जौहल के नाल। सत श्री अकाल। सत श्री अकाल शरी जी। सत श्री अकाल सारे ही गीत पंजाबी दे पंजाबी सोते नूं प्यार भरी लखवीर जौहल वालों, तो पंजाबी विरसे की पूरी टीम वालों, मेरे पार्टनर सनी हीर वालों प्यार भरी निघी सत श्री अकाल जी सारे। थैंक यू सो मच लखवीर जी, स्टूडियो आयो, थैंक यू। विरसा टूर की गल हो रही है, हाँ जी विरसा शुरू हो जा रहा है और सारे दे विच जदों भी विरसा टूर की गल हुंदी है पंजाबी सभ्याचार, तीनों ब्रदर्स ठीक है, वो एक पिक्चर सामने आ जाती है, है ना? जदों विरसा मतलब जदों कोई भी उन्हें विरसा गल करदे तां ऑटोमेटिक मनमोहन वास, कमल ही सिंतार लोकां दे नज़र च आ जांदे ने। एब्सोल्युटली दे डूइंग विरसा सिंस 2004 जी। सो विरसे नूं संभालिया और विरसे नूं लोकां ने प्यार कीता तो एक लोगो बन जाता, एक कंपनी का लोगो होना ना जी। जौहल साहब राजवीर एंटरटेनमेंट, हाँ जी, तुहाडी कंपनी हैगी है, हाँ जी, जिस दे राही तुसी बहुत सिंगर्स नूं, मैं कहनी हाँ कि कल्ला बंदा कुछ नहीं कर सकता, आपां घर दे विच गाइए जे किसी नूं नहीं पता, हाँ जी, कोई अगे हाथ फड़ के अगे नहीं लैके जाएगा, हाँ जी, ते वो गायकी का भी
ਲੋਕਾਂ ਨੂੰ ਮੁੱਲ ਨਹੀਂ ਪਏਗਾ ਸੋ ਇਸ ਕਰਕੇ ਬਹੁਤ ਕ੍ਰੈਡਿਟ ਤੁਹਾਨੂੰ ਜਾਂਦਾ ਹੈਗਾ ਕਿ ਤੁਸੀਂ ਉਹਨਾਂ ਨੂੰ ਸਾਰੇ ਦਰਸ਼ਕਾਂ ਤੱਕ ਇੱਥੇ ਪਹੁੰਚਾਉਂਦੇ ਹੈਗੇ ਹੋ ਵਿਰਸੇ ਨੂੰ ਪਹੁੰਚਾਉਂਦੇ ਹੈਗੇ ਹੋ ਔਰ ਜਿਵੇਂ ਕਿ ਮੈਂ ਗੱਲ ਕਰ ਰਹੀ ਸੀ ਕਿ ਵਾਕਈ ਸਟ੍ਰੈਸ ਹੁੰਦਾ ਹੈ ਹਾਂਜੀ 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 ਇਹ ਆਸਾਨ ਨਹੀਂ ਹੈ ਕਿ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਨੂੰ ਐਵਰੀ ਈਅਰ ਤੁਸੀਂ ਫਿਰ ਚੱਕਣ ਵਾਸਤੇ ਖੁਸ਼ੀ ਖੁਸ਼ੀ ਤਿਆਰ ਹੋ ਜਾਂਦੇ ਹੋ ਨਹੀਂ ਸਟ੍ਰੈਸ ਹੁੰਦਾ ਵਾ ਕਿ ਵੀ ਜਦੋਂ ਤੁਸੀਂ ਅਣਜਾਣ ਹੁੰਦੇ ਹੋ ਕਿਸੇ ਕੰਮ 'ਚ ਨਾ ਪਹਿਲੇ ਸਟੈਪ ਜਿਹੜੇ ਹੁੰਦੇ ਆ ਕਿ ਜਦੋਂ ਮਤਲਬ ਮਾਣਕ ਸਾਹਿਬ ਕੁਲੀ ਮਾਣਕ ਸਾਹਿਬ ਕਲੀਆਂ ਦੇ ਬਾਦਸ਼ਾਹ ਉਹ ਹਮੇਸ਼ਾ ਇਹ ਗਾਉਂਦੇ ਹੁੰਦੇ ਸੀ ਗੱਲ ਕਰਦੇ ਹੁੰਦੇ ਸਟੇਜ ਦੇ ਉੱਤੇ ਕਿ ਵੀ ਟਿੱਬੇ ਦੇ ਉੱਤੇ ਗੱਡਾ ਚੜਾਉਣਾ ਔਖਾ ਹੁੰਦਾ ਪਰ ਜਦੋਂ ਗੱਡਾ ਚੜ ਜਾਂਦਾ ਫਿਰ ਉਹ ਲੀਹਾਂ ਪੈ ਜਾਂਦੀਆਂ ਉਹਦੇ 'ਤੇ ਆਸਾਨ ਹੋ ਜਾਂਦਾ ਪਿੱਛੇ ਤੁਰਨਾ ਸੋ ਮੇਰੇ ਲਈ ਗੱਡਾ ਇਹ ਚੜਿਆ ਹੋਇਆ ਸੀਗਾ ਮੇਰੀ ਫੈਮਿਲੀ 'ਚ ਸੋ ਉਹ ਗੱਡਾ ਚੜਿਆ ਸੀ ਮੈਂ ਤਾਂ ਫੈਮਿਲੀ ਬਾਰੇ ਦੱਸੋ ਕੁਛ ਕਿਸ ਤਰ੍ਹਾਂ ਜ਼ਰੂਰ ਫੈਮਿਲੀ ਬਾਰੇ ਮੇਰੇ ਕਿਉਂਕਿ ਜੋਲ ਸਾਹਿਬ ਮਨਮੋਹਨ ਵਾਰਿਸ ਕਮਲ ਹੀਰ ਸੰਤਾਰ ਜੀ ਨੂੰ ਸਾਰੇ ਜਾਣਦੇ ਹੈਗੇ ਆ ਜਦੋਂ ਅਸੀਂ ਉਹਨਾਂ ਦੀ ਮੁਲਾਕਾਤ ਕਰਾਵਾਂਗੇ ਤੇ ਉਹਨਾਂ ਦੇ ਗਾਣੇ ਚਲਾਵਾਂਗੇ ਤੇ ਉਹ ਸਾਰਿਆਂ ਨੂੰ ਪਤਾ ਹੈ ਬਟ ਮੈਂ ਇਹ ਚਾਹੁੰਦੀ ਹਾਂ ਕਿ ਤੁਸੀਂ ਐਜ਼ ਐਨ ਇੰਡੀਵਿਜੂਅਲ ਸਾਨੂੰ ਆਪਣੇ ਬਾਰੇ ਦੱਸੋ ਇੰਡੀਵਿਜੂਅਲੀ ਮੈਂ ਤੁਹਾਨੂੰ ਕੋਐਸਟਨ ਦੱਸਦਾ ਮੈਂ ਬੰਬੇ ਪੜਦਾ ਹੁੰਦਾ ਸੀ ਮਾਈ ਫਾਦਰ ਵਾਸ ਟਰਕਿੰਗ ਸਾਡਾ ਬਿਜ਼ਨਸ ਸੀਗਾ ਠੀਕ ਹੈ ਤੇ ਜਦੋਂ ਇੰਦਰਾ ਗਾਂਧੀ ਦੀ ਡੈਥ ਹੋਈ ਤਾਂ ਸਿੱਖਾਂ ਨਾਲ ਸਾਰਿਆਂ ਨੂੰ ਪਤਾ ਕੀ ਹੋਇਆ ਤੇ ਮੈਂ ਇਕੱਲਾ ਇਕੱਲਾ ਹੀ ਬੇਟਾ ਸੀਗਾ ਮੇਰੀ ਦਾਦੀ ਕਹਿੰਦੀ ਵੀ ਖਸਮਾਂ ਨੂੰ ਖਾਏ ਪੜ੍ਹਾਈ ਸਾਨੂੰ ਨਹੀਂ ਚਾਹੀਦੀ ਪੜ੍ਹਾਈ ਮੁੰਡੇ ਦੀ ਪੁੱਤ ਦੀ ਬੇਟਾ ਵਾਪਸ ਲੈ ਕੇ ਉਹ ਪੜੂ ਪੜੂ ਨਹੀਂ ਕਰਦੀ ਜ਼ਮੀਨ ਹੈਗੀ ਆ ਖੇਤੀ ਕਰਨੀ ਸੋ ਦੇ ਬਰੋਡ ਮੀ ਬੈਕ ਇੰਡੀਆ ਤੇ ਮੈਂ ਛੋਟਾ ਸੀ ਅੰਗਰੇਜ਼ੀ ਤੇ ਹਿੰਦੀ ਬੋਲਦਾ ਹੁੰਦਾ ਕਿ ਵਿੱਚ ਪੰਜਾਬੀ ਬਿਲਕੁਲ ਨਹੀਂ ਸੀਗੀ ਉਹ ਅੱਛਾ ਕਿੰਨੇ ਸਾਲ ਤੱਕ ਹੁਣ ਉਮਰ ਤੁਸੀਂ ਪੁੱਛ ਲਓਗੇ ਸੈਮ ਵੈਸੇ ਮੈਂ ਪ੍ਰੋਗਰਾਮ ਦੇ ਵਿੱਚ ਜਦੋਂ ਸ਼ੁਰੂਆਤ ਕੀਤੀ ਸੀ ਮੈਂ ਇਨਡਾਇਰੈਕਟਲੀ ਕਹਿ ਦਿੱਤਾ ਸੀਗਾ ਕਿ ਬਹੁਤ ਜ਼ਿਆਦਾ ਉਮਰ ਨਹੀਂ ਹੈਗੀ ਆ ਓਕੇ ਹਾਂਜੀ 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 ਨਹੀਂ ਉਹ ਸੋ ਮੈਂ ਜਦੋਂ ਬੰਬੇ ਤੋਂ ਵਾਪਸ ਆਇਆ ਜੀ ਤਾਂ ਮੇਰੇ ਚਾਚਾ ਜੀ ਕੈਲੀਫੋਰਨੀਆ ਰਹਿੰਦੇ ਦਿਲਜੀਤ ਜੋਲ ਜੀ ਤੇ ਇੱਧਰ ਬਲਜੀਤ ਜੋਲ ਜੀ ਨਿਊਯਾਰਕ ਰਹਿੰਦੇ ਹੁੰਦੇ ਸੀ ਉਹ ਤੇ ਟੀਵੀ ਚੈਨਲ ਹੁੰਦਾ ਸੀ ਪੰਜਾਬੀ ਦਾ ਜਿਹੜਾ ਪਹਿਲਾ ਚੈਨਲ ਹੈ ਨਾ ਕਿਹੜੇ ਸਾਲ ਦੀ ਗੱਲ ਹੈ ਇਹ 92-93 ਦੀ ਗੱਲ ਹੈਗੀ ਉਦੋਂ ਦੀ ਉਹ ਟੀਵੀ ਦਾ ਨਾਮ ਸੀ ਮਹਿਕ ਪ੍ਰੋਗਰਾਮ ਸੀ ਮਹਿਕ ਪੰਜਾਬ ਮਹਿਕ ਪੰਜਾਬ ਦੀ ਅੱਛਾ ਨੋ ਜਿਹੜੇ ਪੁਰਾਣੇ ਨੇ ਸਾਰੇ ਜ਼ਰੂਰ ਜਾਣਦੇ ਹੋਣਗੇ ਮਹਿਕ ਪੰਜਾਬ ਦੀ ਬਲਜੀਤ ਸਿੰਘ ਜੋਲ ਬਲਜੀਤ ਸਿੰਘ ਜੋਲ ਇੰਡੀਆ ਵਿੱਚ ਹੈਂਡਲ ਕਰਦੇ ਹੁੰਦੇ ਤੇ ਮੈਂ ਤੇ ਚਾਚਾ ਜੀ ਅਸੀਂ ਚੰਡੀਗੜ੍ਹ ਜਾਈਏ ਸਿੰਗਰਸ ਨਾਲ ਮੀਟਿੰਗ ਸੀ ਤੇ ਉਹਨਾਂ ਨੇ ਦਰਦਾਰ ਸਾਹਿਬ ਦੇ ਗਾਣੇ ਲਾਏ ਹੋਏ ਅੱਛਾ ਤੇ ਦਰਦਾਰ ਸਾਹਿਬ ਦਾ ਗਾਣਾ ਚੱਲਦਾ ਸੀ ਨਾ ਮਾਰ ਜਾਲਮਾ ਵੇ ਪੇਕੇ ਤੱਤੜੀ ਦੇ ਤੂਰ ਉਹ ਗਾਣੇ ਦਾ ਮੈਨੂੰ ਸਮਝ ਨਹੀਂ ਸੀ ਆ ਰਹੀ ਮੈਂ ਪੰਜਾਬੀ ਗਾਣੇ ਨਹੀਂ ਸੀ ਸੁਣਦਾ ਸ਼ਾਇਦ ਮੈਨੂੰ ਉਸ ਟਾਈਮ ਤੇ ਮੈਨੂੰ ਵੀ ਨਾ ਆਉਂਦੀ ਸੀ ਹਾਂਜੀ ਸੋ ਮੈਂ ਉਹਨਾਂ ਨੂੰ ਪੁੱਛਿਆ ਮੈਂ ਬੱਚਾ ਇੱਕ ਮੌਨ ਹਿੰਦੀ ਗਾਓ ਇਹਨਾਂ ਨੂੰ ਕਿਹੜਾ ਗਾਉਣਾ ਇਦਾਂ ਹੀ ਹੁੰਦਾ ਸੀਗਾ ਹਾਂਜੀ ਕੀ ਗਾਈ ਜਾਂਦੇ ਆ ਤੇ ਉਹਨਾਂ ਨੇ ਫਿਰ ਮੈਨੂੰ ਸੋ ਦੈਨ ਆਈ ਸਟਾਰਟ ਤੁਸੀਂ ਉਸ ਦੀ ਡੂੰਘਾਈ ਨੂੰ ਉਸ ਵਕਤ ਸਮਝ ਲਿਆ ਉਸ ਪਾਸੇ ਤੁਰੇ ਸਮਝਿਆ ਤਾਂ ਫਿਰ ਮਾਨਕ ਸਾਹਿਬ ਮੇਰੇ ਫਾਦਰ ਦੇ ਫਿਰ ਤੁਹਾਨੂੰ ਪੰਜਾਬੀ ਜ਼ਬਾਨ ਦੇ ਨਾਲ ਵੀ ਲਗਾਵ ਹੋ ਗਿਆ ਫਿਰ ਲਗਾਵ ਤਾਂ ਸੀਗਾ ਹੀ ਪਿੰਡ 'ਚ ਮਤਲਬ ਉਹ ਇਹ ਸੀਗਾ ਵੀ ਬੱਚਾ ਸੀਗਾ ਛੋਟਾ ਬੰਬੇ ਰਹਿੰਦਾ ਨਹੀਂ ਬੋਲਦੇ ਸੀ ਸੋ ਪਿੰਡ 'ਚ ਆ ਕੇ ਮਤਲਬ ਹੋ ਗਿਆ ਫਿਰ ਸਾਰਾ ਕੁਛ ਹੀ ਖੇਡੇ ਗੁੱਲੀ ਡੰਡੇ ਬੰਟ ਸਾਰਾ ਕੁਛ ਜੋ ਪਿੰਡ 'ਚ ਚੱਲਦਾ ਹੁੰਦਾ ਮੈਨੂੰ ਸਖਤ ਮਿਹਨਤ ਹੀ ਹੁੰਦੀ ਸੀਗੀ ਕਾਲੇ ਦੀ ਗੱਲ ਆ ਕਿ ਮੇਰੀ ਮਾਸੀ ਜੋ ਮੈਂ ਨਾਨਕੀ ਜਾਂਦਾ ਹੁੰਦਾ ਸੀ ਮੇਰੀ ਮਾਸੀ ਨੇ ਫੜ ਕੇ ਮੈਨੂੰ ਕੁੱਟਣਾ ਤੇ ਕੱਪੜਾ ਲੈ ਕੇ ਬਨੈਣ ਲੈ ਕੇ ਮੇਰੀ ਗਰਦਨ ਰਗੜ ਜਾਂਦੀ ਸੀਗੀ ਕਾਲਾ ਹੋਇਆ ਤੈਨੂੰ ਕਿਹਨੇ ਕੁੜੀ ਦੇ ਦੇਣੀ ਓ ਗੋਡ ਮਤਲਬ ਹਰ ਟਾਈਮ ਮਤਲਬ ਮੈਂ ਨਾਨਕੀ ਜਾਣਾ ਸੂਏ ਚ ਨਹਾਉਣਾ ਮੈਨੂੰ ਬਾਹਰ ਖੇਡਣਾ ਮੈਨੂੰ ਉੱਥੇ ਜਾ ਕੇ ਖੁੱਲੀ ਛੁੱਟੀ ਹੁੰਦੀ ਸੀ ਓਕੇ ਕੇਅਰ ਨਹੀਂ ਪਿੰਡ ਚ ਤਾਂ ਬੱਚਿਆਂ ਨੂੰ ਨਾਨਕੇ ਚੰਗੇ ਲੱਗਦੇ ਆ ਯਾ ਯਾ ਆਲਵੇਸ ਆਲਵੇਸ ਨਾਨਕੀ ਠੀਕ ਹੈ ਸੋ ਤੁਸੀਂ ਉਹ ਗੀਤ ਸੁਣਿਆ ਤੁਹਾਡੀ ਸ਼ੁਰੂਆਤ ਹੋਈ ਤੁਹਾਨੂੰ ਰੁਝਾਨ ਹੋ ਗਿਆ ਉਸ ਵੱਲ ਹਾਂਜੀ ਫਿਰ ਮੇਰਾ ਉੱਥੇ ਰੁਝਾਨ ਸਾਰੇ ਸਿੰਗਰਾਂ ਨਾਲ ਹੀ ਮੈਂ ਵਰਤਿਆ ਆਲਮੋਸਟ ਲਾਈਕ ਪੰਜਾਬੀ ਦਾ ਕੋਈ ਆਰਟਿਸਟ ਨਹੀਂ ਜਿਹਦੇ ਨਾਲ ਮੈਂ ਨਹੀਂ ਕੰਮ ਕੀਤਾ ਫਿਰ ਏਜ ਤਾਂ ਕੋਈ ਬਹੁਤ ਜ਼ਿਆਦਾ ਨਹੀਂ ਸੀਗੀ ਛੋਟੀ ਉਮਰ ਦੇ ਛੋਟੀ ਉਮਰ ਚ ਹਾਂਜੀ ਕਿਉਂਕਿ ਫਿਰ ਉਹ ਛੋਟੇ ਚਾਚਾ ਵੀ ਬਾਹਰ ਆ ਗਏ ਸੀ ਦਲਜੀਤ ਜੋਲ ਜੀ ਤੇ ਸਾਰੀ ਜਿਹੜੀ ਜ਼ਿੰਮੇਵਾਰੀ ਸੀ ਫਾਦਰ ਸਾਹਿਬ ਤਾਂ ਬੰਬੇ ਹੁੰਦੇ ਸੀਗੇ ਸਾਰੀ ਜ਼ਿੰਮੇਵਾਰੀ ਉਹ ਸੈੱਟ ਦੀ ਮੇਰੇ ਕੋਲੇ ਹੁੰਦੀ ਸੀ ਜਿੰਨੀ ਸ਼ੂਟ ਹੋਣੀ ਜੋ ਕੁਝ ਵੀ ਹੋਣਾ ਇਟ ਵਿਲ ਗੋ ਪਰ ਇੱਕਦਮ ਕਿਸ ਤਰ੍ਹਾਂ ਮਤਲਬ ਪਹਿਲਾ ਸਟੈਪ ਕੀ ਸੀਗਾ ਤੁਸੀਂ ਕਿਸ ਤਰ੍ਹਾਂ ਆਏ ਛੋਟੇ ਜਿਹੇ ਬ੍ਰੇਕ ਮੈਨੂੰ ਬ੍ਰੇਕ ਵਾਸਤੇ ਜਿਹੜੇ ਆ ਉਹ ਹੁਕਮ ਹੋ ਰਿਹਾ ਹੈਗਾ ਬ੍ਰੇਕ ਗੱਲਾਂ ਬਹੁਤ ਵਧੀਆ ਚੱਲ ਰਹੀਆਂ ਕਰਦੇ ਆ ਬ੍ਰੇਕ ਤੋਂ ਬਾਅਦ Plasma Records and Rajveer Entertainment present Three Brothers Three Stars One Great Show Punjabi Virsa 2014 USA April 11th Milwaukee April 12th New Jersey April 13th New York April 19th Plano Texas April 26th, Michigan. For
more info, call 718-610-9799. 310-691-9218 Punjabi Virsa 2014 USA Wahe Guruji ka Khalsa Wahe Guruji ki Fateh Guru Pyari Sath Sangat Ji Har Saal di Tarah Is Saal Vi Gurdwara Sikh Center Selma California Vikhe Baisakhi De Sambandh Vich Veema Mahan Nagar Kirtan Aap Sangatan Di Sahyog Naal 13 अप्रैल दिन ऐतवार नु हो रहा है प्रोग्राम 11 अप्रैल राम श्री अखंड पाठ साहिब सवेरे 8 बजे 12 अप्रैल निशान साहिब दे चोला साहिब दी सेवा अते अमृत संचार सवेरे 10 बजे 13 अप्रैल भोग श्री अखंड पाठ साहिब सवेरे 8 बजे बुलाए गए उगे विद्वाना दियां तकरीरां 9 बजे तो 10 बजे तक नगर कीर्तन आराम सवेरे 10 बजे पंथ प्रसिद्ध ढाडी कीर्तनी जत्थे अते कथावाचक संगतां नूं गुरु जस नाल निहाल करनगे समूह संगतां नूं बेनती है कि सिंह केसरी दस्तारा सजा के ते बीबियां केसरी चुनियां लै के नगर कीर्तन विच शामिल होण पहुंचण लई गुरुद्वारा साहिब दा पता है 2211 हाईलैंड एवेन्यू सेल्मा कैलिफोर्निया वधेरे जानकारी लई हेठ लिखे नंबरां ते संपर्क करो इस नगर कीर्तन दा सीधा प्रसारण देखो सिर्फ कैट पंजाबी ते वाहे गुरु जी का खालसा वाहे गुरु जी की फतेह पेश है द सबसे बढ़िया रोटी चैलेंज जिसे जीतने के लिए आपकी रोटी होनी चाहिए स्वादिष्ट और सॉफ्ट देखते हैं ऋतु जी की रोटी ठीक है नेक्स्ट कंटेस्टेंट मीता जी ये टूटी नहीं रही है आई एम सॉरी अब रोमा जी की रोटी दिखने में अच्छी है मैदा मिलाया है क्या जी नहीं ये बनी है एमपी के खास व्हाइट होल व्हीट आटे से बने प्रीमियम शरबती चपाती फ्लावर से इतनी नरम स्वादिष्ट है और अब असली चैलेंज किसकी रोटी रहे 8 घंटों तक फ्रेश एकदम पापड़ इतनी नरम और टेस्टी वो भी 8 घंटों के बाद क्योंकि ये बनी है लक्ष्मी शरबती चपाती फ्लावर से जो रखे आपकी रोटी को बिल्कुल सॉफ्ट और फ्रेश 8 घंटों के बाद भी लक्ष्मी शरबती चपाती फ्लावर होल व्हीट नो मैदा रखे आपकी रोटी को सॉफ्ट और फ्रेश 8 घंटों के बाद भी ओके हाँ जी प्यारे दर्शकों वेलकम बैक लखवीर जौल जी मेरे नाल इस वक्त स्टूडियो दे विच आए हुए ने जेडे कि पंजाबी विरसा शो करवांदे हैगे उनां दे उपर एक जिम्मेवारी हैगी आ शोज टूर्स शुरू हो जाणगे उनां दा अपना राजवीर एंटरटेनमेंट उनां दी अपनी कंपनी हैगी आ तुसी इन्हां नूं सवाल पूछ सकदे हो ओ इस करके क्योंकि जे तुहाडे सवाल तुसी इक कोई कॉलर असी चूज करांगे जदों तक शो शुरू नहीं होणा कि तुसी मनमोहन वारिस संगतार कमल हीर दे नाल जेकर थानू डिनर करन दा मौका मिले सो इना दे वल्लो मिलेगा ओ मौका लाइव शो ते एब्सोल्युटली हां जी तुसी फड़ लिया मेनू फड़ लिया लाइव शो ते अज असी लखवीर जी वल्लो एक कमिटमेंट ले लेती हैगी है कि सिंगर्स दे नाल थानू डिनर करन दा मौका मिलेगा जेकर तुसी कोई ओहो जिहा वधिया सवाल पुछोगे जदों तक शो शुरू नहीं हो जांदे ओ असी डिसाइड करांगे लखवीर जी डिसाइड करनगे कि ओ मौका किस नूं दित्ता जाएगा सो तुसी फोन कर सकदे हो सवाल पुछ सकदे हो उहनां सिंगर्स दे बारे पुछ सकदे हो इहनां दी कंपनी बारे पुछ सकदे हो टूर्स किद्दां हो रहे ने किहड़ी किहड़ी जगह ते होणगे टिकट्स किन्ने दियां हैगियां और किहड़े किहड़े वेन्यूज़ हैगे आ किथे किथे होणगे सो ਉਹ ਸਭ ਦੱਸਣ ਦੇ ਲਈ ਅੱਜ ਲਖਵੀਰ ਜੀ ਸਾਡੇ ਸਟੂਡੀਓ ਦੇ ਵਿੱਚ ਇਹ ਲਾਈਵ ਪ੍ਰੋਗਰਾਮ ਕਰ ਰਹੇ ਨੇ ਤੁਸੀਂ ਸਾਨੂੰ ਕਰ ਸਕਦੇ ਹੋ ਫੋਨ ਲਖਵੀਰ ਜੀ ਆਪਾਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਫਿਰ ਸਿੰਗਰਸ ਦੇ ਨਾਲ ਤੁਹਾਡੀ ਸ਼ੁਰੂਆਤ ਹੋ ਗਈ ਤੁਸੀਂ ਪਰ ਪਹਿਲਾ ਸਟੈਪ ਤੁਸੀਂ ਕੀ ਚੁੱਕਿਆ ਕਿਉਂਕਿ ਦਰਸ਼ਕ ਬੱਚੇ ਬਹੁਤ ਦਿਲ ਦੇ ਵਿੱਚ ਸੋਚਦੇ ਆ ਵੀ ਅਸੀਂ ਪਹਿਲੀ ਸ਼ੁਰੂਆਤ ਕੀ ਕਰੀਏ ਪਹਿਲੀ ਸ਼ੁਰੂਆਤ ਇਹ ਸੀ ਕਿ ਵੀ ਜਦੋਂ ਕੰਪਨੀ ਦਾ ਸਾਰਾ ਕੰਮ ਕਰ ਹੁੰਦਾ ਸੀਗਾ ਇਟ ਵਾਸ ਲਾਈਕ ਇੱਕ ਘਰ 'ਚ ਬਣੀ ਬਣਾਈ ਚੀਜ਼ ਮਿਲ ਜਾਂਦੀ ਹੈ ਨਾ ਸੋ ਉਹ ਮੇਰੇ ਲਈ ਬਹੁਤ ਈਜ਼ੀ ਹੋਇਆ ਕਿ ਮੈਨੂੰ ਸਭ ਕੁਝ ਮਿਲ ਗਿਆ ਹੈ ਨਾ ਸੋ ਮੈਂ ਪ੍ਰੋਡਕਸ਼ਨ ਦਾ ਕੰਮ ਕੀਤਾ ਫਿਰ ਨਾਲ ਨਾਲ ਕੰਮ ਚੱਲਦੇ ਦੇ ਡਾਇਰੈਕਸ਼ਨ ਬਾਰੇ ਅੱਛਾ ਅਲਰਨ ਡਾਇਰੈਕਸ਼ਨ ਸੋ ਕੁਝ ਸਪੈਸਿਫਿਕ ਡਾਇਰੈਕਸ਼ਨ ਬਾਰੇ ਤੁਹਾਨੂੰ ਯਾਦ ਹੈ ਕੋਈ ਐਲਬਮ ਕੀਤੀ ਜਾਂ ਕੁਝ ਵੈਸੇ ਇਨ ਜਨਰਲ ਸਾਰਿਆਂ ਨੂੰ ਹੈਲਪ ਕਰਦੇ ਸੀਗੇ ਉਦੋਂ ਨਹੀਂ ਉਦੋਂ ਹੁਣ ਬਹੁਤ ਸਾਰੇ ਸਿੰਗਰ ਸੀਗੇ ਜਿਹੜੇ ਜਿਨ੍ਹਾਂ ਦਾ ਕੰਮ ਮਤਲਬ ਜਦੋਂ ਸਾਡਾ ਸੈੱਟ ਚੱਲਦਾ ਹੁੰਦਾ ਸੀ 5 ਦਿਨ 6 ਦਿਨ ਡੇ ਨਾਈਟ ਚੱਲਦਾ ਹੁੰਦਾ ਸੀਗਾ ਅੱਛਾ ਯਾ ਕੰਟੀਨਿਊ ਵੀ ਰਿਕਾਰਡਡ ਮਤਲਬ ਸੌਂਗਸ 40-50 songs one time shot ਕਿਉਂਕਿ ਅੱਜ ਕੱਲ੍ਹ ਤਾਂ ਵੀਡੀਓ ਦਾ ਇੱਕ ਫੈਸ਼ਨ ਹੈ ਨਾ ਕਿ ਕੋਈ ਵੀ ਸਿੰਗਰ ਸੀਡੀ ਲੈ ਕੇ ਆਉਂਦਾ ਉਹਨੂੰ ਪਹਿਲਾਂ ਵੀਡੀਓ ਬਣਾਉਣੀ ਜ਼ਰੂਰੀ ਹੋ ਜਾਂਦੀ ਜ਼ਰੂਰੀ ਹੋ ਜਾਂਦੀ ਹੈ ਹਾਂਜੀ ਉਸ ਟਾਈਮਸ ਨਹੀਂ ਉਦੋਂ ਤਾਂ ਮਤਲਬ
ਕੁਝ ਸਿੰਗਰ ਇੰਨੇ ਹਿੱਟ ਹੁੰਦੇ ਸੀਗੇ ਉਹਨਾਂ ਨੂੰ ਵੀਡੀਓ ਬਾਰੇ ਪਤਾ ਹੀ ਨਹੀਂ ਹੁੰਦਾ, ਕੈਮਰੇ ਬਾਰੇ ਡਜ਼ਨ ਨੋ ਲਾਈਕ ਕੈਮਰਾ ਕੀ, ਇਹ ਵੀ ਇੱਕ ਹਿੱਸਾ ਵਾ। ਉਹਨਾਂ ਨੂੰ ਇਹ ਹੁੰਦਾ ਸੀ ਕੈਸਰ ਰਿਕਾਰਡ ਕਰਾਤੀ, ਦੂਰਦਰਸ਼ਨ ਤੇ ਇੱਕ ਗਾਣਾ ਆ ਗਿਆ, ਓਕੇ ਜੀ ਸਾਡੇ ਖਾੜੇ ਲੱਗ ਰਿਹਾ, ਪੈਸੇ ਬਣੇ, ਦੇ ਆਰ ਹੈਪੀ। ਬਟ ਨਾਓ ਦਿਸ ਇਜ਼ ਟੋਟਲੀ ਡਿਫਰੈਂਟ ਮੀਡੀਆ ਦੇ ਕਰਕੇ। ਹਰੇਕ ਸਿੰਗਰ ਨੂੰ ਇਹ ਹੁੰਦਾ ਕਿ ਪਹਿਲਾਂ ਵੀਡੀਓ ਕਰਨੀ ਹੈ, ਔਰ ਵੀਡੀਓ ਦੀ ਕੋਸਟ ਕਿੰਨੀ ਹੋ ਗਈ ਹੈ ਨਾ। ਸੋ ਉਸ ਸਿਲਸਿਲੇ ਨਾਲ ਚੱਲਦੇ ਚੱਲਦੇ ਫਿਰ ਚੱਲ ਸਾਹਿਬ, ਇੱਕ ਮੇਰੇ ਮਨ ਦੇ ਵਿੱਚ ਗੱਲ ਆ ਰਹੀ ਹੈ, ਜਦੋਂ ਅਸੀਂ ਲਾਈਵ ਪ੍ਰੋਗਰਾਮ ਕਰਦੇ ਹਾਂ, ਹਾਂਜੀ ਪਿਆਰੇ ਦਰਸ਼ਕ, ਕੋਈ ਲਾਈਵ ਹੈਗਾ, ਟੀਵੀ ਤੇ ਚੱਲ ਰਿਹਾ ਹੈਗਾ, ਦੁਨੀਆ ਭਰ ਦੇ ਵਿੱਚ ਦਰਸ਼ਕ ਦੇਖ ਰਹੇ ਨੇ, ਸਾਡੇ ਕੋਲ ਕੋਈ ਰੀਟੇਕ ਨਹੀਂ ਹੈਗਾ। ਨਹੀਂ, ਜੇ ਕੋਈ ਗੱਲ ਬੋਲਤੀ ਤੇ ਬੋਲਤੀ, ਮਾੜੀ ਲੱਗੀ ਤੇ ਲੱਗੀ, ਤੀਰ ਨਿਕਲਿਆ ਕਹਿੰਦੇ ਨਿਕਲ ਗਿਆ, ਤੇ ਉਹ ਤੇ ਤੁਹਾਨੂੰ ਪਤਾ ਹੀ ਹੈਗਾ, ਅਸੀਂ ਆਪ ਵੀ ਕਹਿ ਲੈਨੇ ਕਿ ਭੁੱਲ ਚੁੱਕ ਮਾਫ ਹੋਏ ਕਿਉਂਕਿ ਲਾਈਵ ਪ੍ਰੋਗਰਾਮ ਹੈਗਾ। ਪਰ ਜਦੋਂ ਤੁਸੀਂ ਇਹ ਲਾਈਵ ਪ੍ਰੋਗਰਾਮ ਕਰਾਉਂਦੇ ਹੈਗੇ ਹੋ, ਹਾਂਜੀ, ਸਾਊਂਡ, ਸਿੰਗਰਸ, ਸਟ੍ਰੈਸ, ਆਡੀਅੰਸ ਦਾ ਰਿਐਕਸ਼ਨ, ਉਹ ਸਾਰੀ ਟੈਨਸ਼ਨ ਹੁੰਦੀ ਹੈ। ਹਾਂਜੀ, ਇੱਕ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਕੀ ਹੁੰਦਾ ਕਿ ਵੀ ਸਾਡਾ ਇੱਕ ਨੇਚਰ ਵੀ ਹੈ ਕਿ ਵੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਵੀ ਜਦੋਂ ਮੈਂ ਕੰਮ ਕਰਦਾ ਮੇਰੇ ਸ਼ੋਅ 'ਤੇ ਜਿੰਨੇ ਵੀ ਆਉਂਦੇ ਆ, ਜੇ ਤੁਹਾਨੂੰ ਕੋਈ ਚੀਜ਼ ਚੰਗੀ ਲੱਗੀ ਉਹਦੇ ਬਾਰੇ ਵੀ ਪਲੀਜ਼ ਦੱਸੋ, ਜੇ ਕੁਛ ਮੈਂ ਮਾੜਾ ਕੀਤਾ ਜਾਂ ਕੋਈ ਗਲਤੀ ਹੋ ਗਈ, ਕਿਉਂਕਿ ਕੋਈ ਵੀ ਇਨਸਾਨ ਗਲਤੀ ਨਹੀਂ ਕਰਨੀ ਚਾਹੁੰਦਾ, ਪਰ ਉਹਨੂੰ ਪਤਾ ਨਹੀਂ ਹੁੰਦਾ, ਕਿਉਂਕਿ ਜੇ ਉਹਨੂੰ ਪਤਾ ਹੋਵੇ ਤਾਂ ਕੋਈ ਵੀ ਇਨਸਾਨ ਗਲਤ ਨਾ ਹੋਵੇ। ਸੋ ਜੇ ਕੋਈ ਗਲਤ ਹੁੰਦਾ, ਜੇ ਕੋਈ ਸੁਝਾਅ ਹੈਗਾ ਵਧੀਆ ਕਿ ਅਸੀਂ ਇਸ ਸ਼ੋਅ ਨੂੰ, ਪੰਜਾਬੀ ਵਿਰਸੇ ਨੂੰ ਕੋਈ ਹੋਰ ਢੰਗ ਨਾਲ ਪ੍ਰਜੈਂਟ ਕਰੀਏ, ਮਤਲਬ ਕੀ ਇਹਦੇ 'ਚ ਹੋਰ ਸੁਧਾਰ, ਆਈ ਲਵ ਟੂ ਟੇਕ ਦੈਮ। ਕਿਉਂਕਿ ਇਹ ਜ਼ਰੂਰੀ ਨਹੀਂ ਹੈਗਾ ਕਿ ਵੀ ਮੈਨੂੰ ਫੀਲਡ 'ਚ 24-25 ਸਾਲ ਹੋ ਗਏ ਅਤੇ ਆਈ ਨੋ, ਪਰ ਇਹ ਸਾਰਾ ਚੱਲ ਸਾਹਿਬ, ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦੀ ਹਾਂ ਕਿ ਮੈਂ ਸ਼ਾਮਿਲ ਸੀਗੀ 2012 ਦੇ ਵਿੱਚ ਜਦੋਂ ਵਿਰਸਾ ਹੋਇਆ, ਮੌਕਾ ਮਿਲਿਆ ਆਪਣੇ ਮਨਪਸੰਦ ਸਿੰਗਰਸ ਨੂੰ ਆਪਣੇ ਸਾਹਮਣੇ ਪਰਫਾਰਮ ਕਰਦੇ ਹੋਏ ਵੇਖਣ ਦਾ। ਕਈ ਪੰਜਾਬੀ ਜਿਹੜੇ ਭੈਣ ਭਰਾ ਪਿੱਛੇ ਸੀਗੇ, ਉਹ ਨਾ ਬੜੇ ਕਮੈਂਟਸ, ਅਜੀਬ ਅਜੀਬ ਜਿਹੇ ਕਮੈਂਟਸ ਹੁੰਦੇ ਆ, ਅਤੇ ਸਾਡੇ ਲਈ ਇੱਕ ਕਲਾਕਾਰ ਦੀ ਬਹੁਤ ਰਿਸਪੈਕਟ ਹੈ, ਉਹ ਉਸਦਾ ਪ੍ਰੋਫੈਸ਼ਨ ਹੈ ਇੱਕ ਵੱਖਰੀ ਗੱਲ ਹੈ, ਪਰ ਉਸਦੀ ਉਹ ਜਾਨ ਹੈ, ਕਲਾ ਉਸਦੀ ਜਾਨ ਹੈ। ਛੋਟਾ ਮੋਟਾ ਕੋਈ ਵੀ ਕਲਾਕਾਰ, ਭਾਵੇਂ ਉਹ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਜਾਂ ਨਹੀਂ ਹੋਇਆ, ਉਸਦੇ ਲਈ ਉਹ ਉਸਦੀ ਰੋਜ਼ੀ ਰੋਟੀ ਹੈ, ਉਸਦੀ ਕਲਾਕਾਰੀ, ਉਸ ਤਾੜੀਆਂ ਨਾਲ ਤੁਸੀਂ ਇੱਜ਼ਤ ਮਾਨ ਦਿੰਦੇ ਹੋ। ਹੋਰ ਤਾਂ ਆਪਾਂ ਕੋਈ ਜਿਨ੍ਹਾਂ ਦਾ ਦਿਲ ਕਰਦਾ ਪੈਸੇ ਪੂਸੇ ਵੀ ਸੁੱਟ ਦਿੰਦੇ ਆ, ਉਹ ਇੱਕ ਵੱਖਰੀ ਗੱਲ ਹੈ। ਹਾਂਜੀ ਹਾਂਜੀ, ਪਰ ਪੰਜਾਬੀ ਆਡੀਅੰਸ ਖਾਸ ਤੌਰ 'ਤੇ ਜਿਹੜੀ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੀ ਹੈ, ਉਹ ਸਮਟਾਈਮਸ ਆਊਟ ਆਫ ਕੰਟਰੋਲ ਹੋ ਜਾਂਦੇ ਆ। ਤੁਸੀਂ ਇਹ ਜਦੋਂ ਮਤਲਬ ਅੱਜ ਤੋਂ 18-20 ਸਾਲ ਪਹਿਲਾਂ ਚਲੇ ਜੇ, ਜਦੋਂ ਮੈਂ ਆਇਆ ਸੀਗਾ, ਕਿਉਂਕਿ ਇਹ ਕੋਈ ਪਿੰਡ ਨਹੀਂ ਹੈਗਾ ਜਿੱਥੇ ਓਪਨ ਸ਼ੋਅ ਚੱਲ ਰਿਹਾ ਔਰ ਬੱਲੇ ਬੱਲੇ ਕਰ ਰਹੇ ਹੋ, ਤੁਸੀਂ ਚੀਜ਼ਾਂ ਸੁੱਟ ਸੁੱਟ ਕੇ ਮਾਰ ਰਹੇ ਹੋ, ਤੁਸੀਂ ਆਡੀਟੋਰੀਅਮ ਦੇ ਵਿੱਚ ਬੈਠੇ ਹੋ, ਤੁਸੀਂ ਪਰਿਵਾਰਿਕ ਸ਼ੋਅ ਹੈ, ਖਾਸ ਤੌਰ ਤੇ ਵਿਰਸਾ ਇੱਕ ਪਰਿਵਾਰਿਕ ਸ਼ੋਅ ਹੈ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ, ਜੇ ਕੋਈ ਇਦਾਂ ਦੀ ਹੈਪਨਿੰਗ ਸੋ ਫਾਰ, ਥੈਂਕ ਗਾਡ ਕਿ ਵੀ ਅੱਜ ਤੱਕ ਨਿਊਯਾਰਕ ਦੇ ਵਿੱਚ ਕਿੰਨੇ ਸ਼ੋਅ ਹੋਏ ਆ, ਕਿ ਵੀ ਬਹੁਤ ਪੁਰਾਣੀ ਗੱਲ ਆ, 20-25 ਸਾਲ ਪਹਿਲਾਂ ਕਿ ਵੀ ਆਰਟਿਸਟ ਸੀਗੇ ਬਾਲੀਵੁੱਡ ਤੋਂ, ਉਹਨਾਂ ਨਾਲ ਕੋਈ ਹੈਪਨ ਹੋ ਗਈ ਸੀ, ਪਰ ਅਦਰ ਦੈਟ, ਪਰ ਸਾਡੇ ਜਿਹੜੇ 15-20 ਸਾਲ ਪਹਿਲਾਂ ਸੀਗੇ ਕਿ ਵੀ ਉਦੋਂ ਇੱਥੇ ਲੋਕ ਪਰਿਵਾਰ ਨਹੀਂ ਸੀ ਉਨੇ ਆਏ, ਸਿੰਗਲ ਬੰਦੇ ਸੀਗੇ, 10-15 ਘਰ ਰਹਿੰਦੇ ਹੁੰਦੇ ਸੀ, ਇਕੱਲੇ ਰਹਿੰਦੇ ਤੇ ਉਹ ਸ਼ੋਅ ਦੇਖਣ ਆ ਗਏ, ਉਹ ਵੱਖਰੀ ਗੱਲ ਸੀ, ਉਹ ਦਾਰੂ ਪੀਂਦੇ ਹੁੰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ। ਪਰ ਹੁਣ ਇਸ ਟਾਈਮ ਪਿਛਲੇ 10-12 ਸਾਲ ਤੋਂ ਕੀ ਹੁੰਦਾ ਕਿ ਵੀ ਫੈਮਿਲੀਆਂ ਵਧੀ ਜਾ ਰਹੀਆਂ, ਜੇ ਕੋਈ ਸਿੰਗਲ ਮੁੰਡਾ ਵੀ ਹੈਗਾ ਪਰ ਉਹਦਾ ਕੋਈ ਮਾਮਾ ਮਾਸੀ ਚਾਚਾ ਤਾਇਆ ਕੋਈ ਨਾ ਕੋਈ ਰਹਿੰਦਾ ਵਾ, ਫਿਰ ਉਹਦੇ ਰਿਲੇਟਿਵਸ ਹੈਗੇ ਨੇ, ਫਿਰ ਉਸ ਇੱਕ ਸ਼ਰਮ ਮਹਿਸੂਸ ਕਰਦੇ। ਪਰ ਅੱਜ ਜਿਹੜੀ ਨਿਊ ਜਨਰੇਸ਼ਨ ਆ, ਜੇਕਰ ਇੰਡੀਆ ਦੇ ਵਿੱਚ ਨਸ਼ਿਆਂ ਦਾ ਬਹੁਤ ਦੂਰ ਆ, ਵੀ ਆਰ ਲੱਕੀ ਕਿ ਜਿਹੜੇ ਇੱਥੇ ਬੱਚੇ ਰਹਿੰਦੇ ਆ ਉਹ ਉਸ ਪਾਸੇ ਨਹੀਂ ਜਾ ਰਹੇ। ਬਿਲਕੁਲ ਠੀਕ, ਫਿਰ ਵੀ ਅਸੀਂ ਦਰਸ਼ਕਾਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਸਾਰੇ ਸਾਡੇ ਨਾਲ ਮੁਲਾਕਾਤ ਹੋਏਗੀ, ਜੋਲ ਜੀ ਨੂੰ ਮਿਲੋਗੇ ਤੁਸੀਂ, ਜੋਲ ਸਾਹਿਬ ਪਹਿਲਾ ਸ਼ੋਅ ਕਿ ਨਿਊ ਜਰਸੀ ਹੈਗਾ? ਨਹੀਂ, ਪਹਿਲਾ ਸ਼ੋਅ ਹੈਗਾ ਮਤਲਬ ਕਿ 11 ਤਰੀਕ ਦਾ ਪਹਿਲਾ ਸ਼ੋਅ ਆ, ਦੂਜਾ ਸ਼ੋਅ ਹੈਗਾ ਨਿਊ ਜਰਸੀ ਵਿੱਚ 12 ਅਪ੍ਰੈਲ ਨੂੰ ਮੈਨੋ ਟਾਊਨਸ਼ਿਪ ਹਾਈ ਸਕੂਲ ਦੇ ਵਿੱਚ, ਅਤੇ ਤੀਸਰਾ ਸ਼ੋਅ ਹੈਗਾ ਵਿਸਾਖੀ ਵਾਲੇ ਦਿਨ ਸ਼ਾਮ ਨੂੰ ਨਿਊਯਾਰਕ ਕੁਈਨਸ ਕਾਲਜ ਗੋਲਡਨ ਸੈਂਟਰ ਦੇ ਨਾਮ ਨਾਲ ਜਾਣਿਆ ਜਾਂਦਾ। ਹਾਂਜੀ ਹਾਂਜੀ ਹਾਂਜੀ, ਸੋ ਉਸ ਤੋਂ ਬਾਅਦ ਫਿਰ 19 ਅਪ੍ਰੈਲ ਡੈਲਸ ਟੈਕਸਸ, ਫਿਰ ਕੰਟੀਨਿਊ ਤੁਸੀਂ ਐਡ ਹੈਗੀਆਂ ਜੀ। ਦਰਸ਼ਕ ਵੀ ਕਾਲ ਕਰ ਰਹੇ ਨੇ, ਕਾਲਰ ਦੇਖੀਏ ਕੋਈ ਬਣ ਜਾਏਗਾ ਸਾਡਾ, ਜਿਹਨੂੰ ਜਿੱਥੇ ਜਿੱਥੇ ਨਜ਼ਦੀਕ ਹੋਣਗੇ ਉੱਥੇ ਉਹਨਾਂ ਨੂੰ ਕੁਝ ਨਾ ਕੁਝ ਫੇਵਰ ਜ਼ਰੂਰ ਮਿਲੇਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਖਾਣਾ, ਉੱਠਣਾ, ਬੈਠਣਾ ਸਾਰਾ ਇਹਨਾਂ ਦੇ, ਮਤਲਬ ਕਿੰਨੇ ਸਾਲ ਹੋ ਗਏ ਆ, ਕਾਫੀ ਇਹਨਾਂ ਨੇ ਨਾਮ ਕਮਾਇਆ, ਲੋਕੀ ਇਹਨਾਂ ਨੂੰ ਬਹੁਤ ਜਾਣਦੇ ਆ, ਬਹੁਤ ਪਿਆਰ ਕਰਦੇ ਆ। ਸੋ ਇਸ ਕਰਕੇ ਅਸੀਂ ਕਿਹਾ ਕਿ ਤੁਸੀਂ ਆਪ ਆ ਕੇ ਸਾਨੂੰ ਦੱਸੋ ਵੀ ਟੂਰ ਇਸ ਸਾਲ ਸ਼ੁਰੂ ਹੋ ਗਿਆ। ਜਵਾਨ ਤੇ ਉਮਰ ਅੱਜ ਕੀ ਰੱਖਿਆ ਜੀ, ਉਮਰ ਵੱਡੀ ਛੋਟੀ ਦਾ ਕੋਈ? ਹਾਂਜੀ ਹਾਂਜੀ ਬਾਜੀ, ਤੁਸੀਂ ਮੇਰੇ ਦਿਲ ਦੀ ਗੱਲ ਕਹਿਤੀ ਜਿਹੜੀ ਮੈਂ ਕਹਿੰਦੀ। ਪਹਿਲਾਂ ਤਾਂ ਸੱਸੀ ਸਾਹਿਬ ਨੂੰ ਇਸੇ ਕਰਕੇ ਕਿਤਾਬ ਮਿਲਿਆ ਸੀ ਬਾਬਾ ਬੁੱਢਾ ਦਾ, ਵੀ ਉਹ ਬੁੱਢਾ ਉਹਨਾਂ ਨਾ ਹੋ ਰਹੀ ਤੇ
ਛੋਟੀ ਉਮਰ ਚ ਗੁਰੂਆਂ ਵਾਲੀਆਂ ਗੱਲਾਂ ਕਰਨ ਲੱਗ ਪਏ ਸੀ ਉਹ ਜੀ ਬਿਲਕੁਲ ਠੀਕ ਸੋ ਬਲ ਸਾਹਿਬ ਇਸ ਸਾਲ ਪੰਜਾਬੀ ਵਿਰਸਾ ਕਰਵਾਇਆ ਜਾ ਰਿਹਾ ਰਾਜਵੀਰ ਐਂਟਰਟੇਨਮੈਂਟ ਵੱਲੋਂ ਤੇ ਇਹਨਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਚਲੋ ਛੋਟਾ ਜਿਹਾ ਬ੍ਰੇਕ ਬਲ ਸਾਹਿਬ ਜਾਇਓ ਨਾ ਆਪਾਂ ਬ੍ਰੇਕ ਚ ਗੱਲ ਕਰਦੇ ਹਾਂ ਮਿਲਦੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ चाय ये सब तुम शाही पुलाव के लिए कर रहे हो ना बना दो ना प्लीज 49 साल से रोज यही तो खा रहे हो श्री लाल महल है तो 49 साल कट गए वरना 49 दिन भी काटने मुश्किल होते जाओ नहीं बनाती मैं तुम्हारा शाही पुलाव बना दो ना प्लीज डार्लिंग 49 के 50 भी तो करने हैं गोल्डन जुबिली मनानी है ना खुशबूदार लंबे दाने वाला श्री लाल महल एम्पायर बासमती राइस दादी वाओ शाही पुलाव लगता है इस बार दादाजी अपनी एनिवर्सरी नहीं भूले क्यों बिल्कुल नहीं भूला श्री लाल महल एम्पायर बासमती राइस खिले खिले दाने खिले खिले आप सुपना चाहे शानदार कार दा होवे या ऑफिस दा सच करता है सहारा कंस्ट्रक्शन जिन्हें रेजिडेंशियल कमर्शियल न्यू हाउस कंस्ट्रक्शन मॉडिफिकेशन फ्रेमिंग एक्सटेंशन डॉर्मर रेनोवेशन इंटीरियर या एक्सटीरियर हर तरह की सुविधा अवेलेबल है साडा पता है 253-12-85 Avenue बेलरोस 911426 और जानकारी ले 102 फैमिली कस्टमाइज्ड हाउसेस ले अति फ्री एस्टीमेट ले तुसे सानू कॉल भी कर सकते हो कांटेक्ट नंबर 718-831-6970 एंड 718-285-5945 इना नंबर्स ते तुसे फ्री एस्टीमेट ले भी कॉल कर सकते हो लैंसिंग मिशिगन विच खालसे दे जन्म दिहाड़े ते गुरु नानक सिख सेंटर लैंसिंग अते समूह संगता दे सहयोग नाल महान नगर कीर्तन अते विसाखी मेला 26 अप्रैल शनिवार भोग श्री अखंड पाठ साहिब जी सवेरे 7 बजे श्री गुरुद्वारा साहिब विखे इस मौके प्रसिद्ध कीर्तनिये शब्द कीर्तन राही संगता नू निहाल करेंगे सभ्याचारक प्रोग्राम पेश करेंगे गायक मनमोहन वारिस कमलजीत ते संगता इस समागम ते मुख मेहमान वजो पहुंच रहे हन पहुंचने लई स्थान है अडाडो रिवर फ्रंट पार्क 300 North Grand Avenue लैंसिंग मिशिगन 48933 वधेरे जानकारी लई संपर्क करो इना नंबरा ते लखवीर जौल जी दे नाल मेरी गलबात हो रही है विरसा जिहड़ा है 2014 टूर शुरू होने वाला है जिस दे लई तुसी फोन कर सकते हो और बन सकते हो लकी विनर जिन्हां नूं मौका दिता जाएगा पंजाबी मशहूर गायक तीनों भरा वर्ल्ड फेमस कमलहीर संतार जी ते मनमोहन वारिस जी दे नाल डिनर करन दा मौका मिलेगा जेकर तुसी बनना चाहंदे हो लकी कॉलर विनर ते तुसी कुछ एहो जिहा सवाल पूछ सकते हो हले साडे कोल टाइम हैगा लखवीर जी नूं मैं इनफॉर्म करदी रहांगी कि जो इन्हां नूं बहुत स्पैशल लगे कई बार हुंदा है कि कोई सवाल ही बड़ा खास हुंदा है जी सो लखवीर जी गलबात करदे हां कि फिर ਤੁਹਾਡੀ ਸ਼ੁਰੂਆਤ ਹੋ ਗਈ ਕਿਹੜੇ ਕਿਹੜੇ ਸਿੰਗਰਸ ਦੇ ਨਾਲ ਮੌਕਾ ਮਿਲਿਆ ਹੁਣ ਤੱਕ ਔਰ ਕੀ ਤੁਹਾਨੂੰ ਆਪ ਗਾਇਕੀ ਦਾ ਕੋਈ ਸ਼ੌਕ ਚੜਿਆ ਕਦੀ ਲੋਕ ਅਕਸਰ ਗੱਲਬਾਤ ਹੁੰਦੀ ਹੈ ਨਾ ਤੇ ਕਹਿੰਦੇ ਵੀ ਗਾਉਣਾ ਤਾਂ ਬੜਾ ਸੌਖਾ ਹੈ ਨਾ ਓ ਉਫ ਉਫ ਮੈਂ ਕੋਸ਼ਿਸ਼ ਕਰਦੀ ਹਾਂ ਤੇ ਮੈਨੂੰ ਮੈਂ ਜਦੋਂ YouTube ਤੇ ਆਪਣੇ ਵੀਡੀਓ ਦੇਖਦੀ ਹਾਂ ਮੈਂ ਬੜੀ ਬੁਰਾ ਲੱਗਦਾ ਹੈ ਮੈਨੂੰ ਸ਼ਾਇਰੀ ਕਿਉਂ ਕੀਤੀ ਸੀ ਇਹ ਕੋਸ਼ਿਸ਼ ਵੀ ਹਾਂਜੀ ਮੈਂ ਤੁਹਾਨੂੰ ਇੱਕ ਫਨੀ ਦੱਸਦਾ ਕਿ ਵੀ ਲੋਕ ਕਹਿੰਦੇ ਵੀ ਕੋਈ ਵੀ ਕੰਮ ਆ ਮਤਲਬ ਕਹਿ ਦੋ ਕਿ ਵੀ ਯਾਰ ਇਹ ਉਹ ਬੜਾ ਈਜ਼ੀ ਹੈਗਾ ਹੈ ਨਾ ਬੜਾ ਸੌਖਾ ਹੈਗਾ ਪਰ
एक बार साड़ी फ्लॉ शूटिंग चलती सी अपने मान साहब के उस्ताद जी पूरे हो गए उन्होंने पानी बिच मारा डीटा करदी पे रोज उड़ीका उन्होंने गाना 7:30 बजे दबरों तो बाद रेडियो तो आना होंगे सीगा तो उन्होंने गाना से एक सोहनी महीवाल का जो मॉडल मुंडा से वह पहुंचे नहीं सैट से जो साढ़े डायरेक्टर से रजनीश शर्मा जी वह कहते लखवीर यार तू भी ठीक है ना यंग हैगा खेड़ते खुड़ते होंगे कहते यार तू कर ला मेरे मुछा मुछा भी नहीं सी आईया तो मेकअप मैन ने मेरे मुछा ही ला दियाँ महीवाल बना के तो सीन से शाम ढलती सी कुड़ी ने भजना से पानी के कंडे तो इधरों मैं तो असं मिलना सो मैं सब कुछ पता वा मैं दसना दूजे करवाऊ है ना भंगड़े बारे एवरीथिंग आई लर्न ते पर जदों कैमरे के मूहरे जाके मैं सीन करना सीगा तो उधरों कुड़ी भज के आ रही है मॉडल तो इधरों मैं जाना सी तो आई टोटली वॉश आउट वो आके मेरे एकदम आके बचबजी लाइक आई से सॉरी पैकअप मैं नहीं एक इट्स नॉट माय जॉब मेरी जॉब है कैमरे के बिहाइंड सो मैं कैमरे के पिछे ही रहा जिन्ना चेर मतलब एक हरेक दे हिस्से कोई चीज़ होंगी है मतलब जे मैं बिहाइंड स्टेज काम कर सकता मैं वही कर सकता जल सर तुसी अपने नाल काम करन वास्ते क्योंकि तुहाडी राजवीर एंटरटेनमेंट कंपनी हैगी कदों शुरू कीती तुसी कंपनी बाय द वे ए जी राजवीर एंटरटेनमेंट जदों मेरा बेटा होया ना जी की नाम है बेटे दा राजवीर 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 आदा ना ते साडा गैप पै गया सी मेरी फैमिली इंडिया चली गई सी अच्छा जी ठीक है सो आई वाज आउट ऑफ इंडस्ट्री 8-9 साल फिर दोबारे जदों बेटा होया तां फिर जुड़ना चाहिया इस सी माहौल नाल फिर वो जो जुड़ना चाहे तो ना की रखिए बेटा दिता से रब ने पहला शुक्र है मालिक का उसका हम दो बेटियां भी है बेटा होया सी उस तो बाद बेटी मंग के लिए सी बेटा नहीं सी पर उस मालिक का बड़ा शुक्र है तो नाते कंपनी रख ली कि भी राजवीर के नाते उदो फिर शुरू कर ली 2007 तो लैके हूँ तक आई थिंक मैं याद भी नहीं जो मैं कहने लग जा तो अपना टाइम हजू किन्ने शो करते हरे इन्ने शो मतलब कंटिन्यू ईयर चार चार डिफरेंट ग्रुप्स दे शोज कीते अच्छा हां जी हां जी हां जी पहला उस केड़ी केड़ी सिंगर सिगे पहली वेरी बलकार सिद्धू जी गिप्पी गरेवाल ते हरमनदीप बलजिंदर एमपी बल कॉमेडी कलाकार राणा जी ते उस तो बाद फिर निशत्र गल अमर राशी मनिंदर देओल ते फिर कंटिन्यू मतलब ये सिलसिला चलता गया ठीक है मैं इस करके पूछा थारे तो कि तुसी जेड़े सिंगर्स दी सिलेक्शन करते हो मुल्तानी ब्रदर सुखी जी होनी बड़ी सांझ है साडी उन्हां नाल हमेशा सपोर्ट भी करदे आ उह कहिंदे वी लखवीर ਪੰਜਾਬੀ ਵਿਰਸਾ ਕਰੋ ਹੈ ਨਾ ਪੰਜਾਬੀ ਵਿਰਸਾ ਕਰੋ ਓਕੇ ਸਾਡੀ ਮੀਟਿੰਗ ਹੋਈ ਸੰਤਾਰ ਭਾਅ ਜੀ ਉਹਨਾਂ ਨਾਲ ਗੱਲ ਕਰਾਈ ਅਤੇ ਮੈਂ ਕਿਹਾ ਯਾਰ ਮੈਂ ਹੁਣੇ ਸ਼ੋਅ ਕਰਕੇ ਹਟਿਆ ਹਜੇ ਕਹਿੰਦੇ ਨਹੀਂ ਜੀ ਤੁਸੀਂ ਸ਼ੋਅ ਕਰੋ ਵੀ ਵਿਲ ਸਪੋਰਟ ਯੂ ਮੈਂ ਕਿਹਾ ਤੁਸੀਂ ਹਮੇਸ਼ਾ ਹੀ ਕਰਦੇ ਹੋ ਸਪੋਰਟ ਵਾਲੀ ਨਹੀਂ ਪਰ ਇਟਸ ਟੂ ਅਰਲੀ ਫੋਰ ਮੀ ਕਹਿੰਦੇ ਨਹੀਂ ਨਹੀਂ ਕਰੋ ਚਲੋ ਫਿਰ ਅਸੀਂ ਉਹ ਸ਼ੋਅ ਕੀਤਾ ਸੀ ਅਕਤੂਬਰ 10, 2010 ਸੋ ਦੈਟ ਲੱਕੀ ਨੰਬਰ ਕਮ ਟੂਗੈਦਰ ਸੋ ਮੁੜ ਕੇ ਫਿਰ ਵਿਰਸੇ ਨਾਲ ਸਾਡੀ ਐਸੀ ਸਾਂਝ ਪਈ ਦੇ ਆਰ ਲਾਈਕ ਟੀਮ ਵਰਕ ਇੰਨਾ ਵਧੀਆ ਹੈਗਾ ਦੀਪਕ ਬਾਲੀ ਜੀ ਇਹਨਾਂ ਦੇ ਮੈਨੇਜਰ ਡਾਇਰੈਕਟਰ ਉਹ ਐਬਸੋਲੂਟਲੀ ਸੋ ਦੀਪਕ ਜੀ ਯਾਦ ਕਰ ਰਹੇ ਹਾਂ ਤੁਹਾਨੂੰ ਸੋ ਉਦੋਂ ਤੋਂ ਮਤਲਬ ਵਿਰਸੇ ਨਾਲ ਜੁੜੇ ਹੋਏ ਹਾਂ ਕਿ ਵੀ ਕੰਟੀਨਿਊ ਸਾਡਾ ਇੰਨਾ ਪਿਆਰ ਵਧ ਗਿਆ ਨਹੀਂ ਤਾਂ ਹੁੰਦਾ ਕਿ ਵੀ ਇੱਕ ਸ਼ੋਅ ਕਰ ਲਿਆ ਕਦੇ ਆਰਟਿਸਟ ਨਾਲ ਪ੍ਰੋਬਲਮ ਹੋ ਜਾਂਦੀ ਆ ਜਾਂ ਪ੍ਰਮੋਟਰ ਨਾਲ ਕਿ ਆ ਨਹੀਂ ਪਰ ਕੁਝ ਪ੍ਰੋਬਲਮਸ ਹੁੰਦੀਆਂ ਇੱਕ ਸਰ ਹਿਊਮਨ ਬੀਨਾ ਹੋ ਜਾਂਦਾ ਕੋਈ ਵੀ ਕੋਈ ਆਰਟਿਸਟ ਇਹ ਹੁੰਦਾ ਔਰ ਖਾਸ ਤੌਰ ਤੇ ਜਦੋਂ ਅਸੀਂ ਐਡਵਰਟਾਈਜ਼ ਕਰ ਦਿੰਦੇ ਆ ਹਾਂਜੀ ਔਰ ਉਹਨਾਂ ਦੇ ਵੀਜ਼ਾਸ ਦੀ ਪ੍ਰੋਬਲਮ ਆ ਜਾਂਦੀ ਹੈ ਹਾਂ ਉਹ ਪ੍ਰੋਬਲਮ ਵੱਖਰੀ ਇੱਕ ਹੋਰ ਪ੍ਰੋਬਲਮ ਹੁੰਦੀ ਹੈ ਜਿਹੜੀ ਕਿ ਵੀ ਜਦੋਂ ਐਟੀਟਿਊਡ ਦੀ ਹਾਂਜੀ ਐਟੀਟਿਊਡ ਦੀ ਉਹ ਮੈਂ ਗੱਲ ਕਰਦਾ ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ ਬਹੁਤ ਸਾਰੇ ਸਿੰਗਰ ਹੈਗੇ ਨਾ ਲਓ ਨਾਮ ਨਹੀਂ ਪਰ ਉਹ ਕੀ ਹੁੰਦਾ ਕਿ ਵੀ ਜਿਹੜਾ ਇੱਕ ਪ੍ਰਮੋਟਰ ਆ ਕਹਿੰਦੇ ਜੀ ਹੁਣ ਤੁਸੀਂ ਮੇਰੇ ਪੁਲ ਬਣਤੇ ਮੈਂ ਉਹਨਾਂ ਜੋਗਾ ਹੈ ਨਹੀਂ ਪਰ ਪ੍ਰਮੋਟਰ ਨੇ ਕੀ ਹੁੰਦਾ ਕਿ ਵੀ ਇੱਕ ਆਰਟਿਸਟ ਨਾਲ ਵੀ ਕੰਮ ਕਰਨਾ ਵਾ ਰਾਈਟ ਫਿਰ ਆਰਟਿਸਟ ਤੋਂ ਬਾਅਦ ਫਿਰ ਆਡੀਅੰਸ ਨਾਲ ਆਡੀਅੰਸ ਨਾਲ ਵੀ ਵਾ ਤੁਹਾਡਾ ਹੀ ਪਏਗਾ ਤੁਹਾਨੂੰ ਹੀ ਪੁੱਛਣਗੇ ਹਨੇ ਤੇ ਜੇ ਉੱਥੇ ਕੋਈ ਚੰਗਾ ਹੁੰਦਾ ਤਾਂ ਠੀਕ ਆ ਅਗਲੇ ਨੇ ਤਾੜੀ ਮਨਾਉਣੀ ਕਰਨ ਚਲੇ ਜਾਣਾ ਜੇ ਮਾੜਾ ਹੋ ਗਿਆ ਲਖਵੀਰ ਜੋਲ ਨੇ ਕੀਤਾ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਸੀਰੀਅਸਲੀ ਹੁਣ ਸਾਨੂੰ ਜਦੋਂ ਅਸੀਂ ਕੰਮ ਕਰਨਾ ਵਾ ਸਾਡੇ ਸਪੌਂਸਰਸ ਹੁੰਦੇ ਨੇ ਸਪੌਂਸਰ ਨਾਲ ਸਾਨੂੰ ਕੁਝ ਵਾਅਦੇ ਕਰਨੇ ਪੈਂਦੇ ਆ ਕਿ ਅਸੀਂ ਆਹ ਕਰਾਂਗੇ ਹਨਾ ਮਿਲਾਂਗੇ ਉਹ ਜੇ ਕਿਹੜੀ ਆਰਟਿਸਟ ਹੁੰਦਾ ਉਹ ਕਹਿੰਦਾ ਜੀ ਓਕੇ ਮੈਂ ਪੈਸੇ ਲਏ ਆ ਆਈ ਡੋਨਟ ਕੇਅਰ ਉੱਥੇ ਜਿੱਦਾਂ ਹੁਣ ਅਸੀਂ ਅਨਾਉਂਸ ਕਰ ਰਹੇ ਹਾਂ ਲੱਕੀ ਵਿਨਰ ਜਿਹੜਾ ਹੋਏਗਾ ਉਹਨੂੰ ਡਿਨਰ ਮਿਲੇਗਾ ਇਹ ਮੁਕਰ ਜਾਣ ਤੇ ਬੜਾ ਸਾਨੂੰ ਉਹ ਫਿਰ ਮੇਰੇ ਲਈ ਪ੍ਰੋਬਲਮ ਹੋ ਜਾਣੀ ਹੈ ਕਿਉਂਕਿ ਨੈਕਸਟ ਟਾਈਮ ਜਦੋਂ ਮੈਂ ਬਹਿਣਾ ਤੁਸੀਂ ਕੋਈ ਗੱਲ ਕਰਨੀ ਹੈ ਜਦੀ ਮੈਂ ਬਾਰ ਬਾਰ ਕਹਿੰਦੇ ਸਰੋਤਿਆਂ ਨੇ ਜਦੀ ਫੜ ਲੈਣਾ ਕਿ ਵੀ ਹਾਂਜੀ ਤੁਸੀਂ ਉਦੋਂ ਆਹ ਵੀ ਇਹਦਾ ਵਾਅਦਾ ਕੀਤਾ ਸੀ ਤੇ
ਦੈਟ ਵਾਸ ਨਾਟ ਸੋ ਉਸ ਰੀਜ਼ਨ ਦੇ ਵਿੱਚ ਕਈ ਵਾਰੀ ਤੁਸੀਂ ਮਤਲਬ ਤੁਸੀਂ ਸਟ੍ਰਿਕ ਹੁੰਦੇ ਹੋ ਨਾ ਫਿਰ ਤੁਹਾਨੂੰ ਇੱਕ ਮੈਂ ਤਾਂ ਕਹਿੰਦਾ ਪ੍ਰਮੋਟਰ ਸਭ ਤੋਂ ਥੱਲੇ ਹੁੰਦਾ ਆਰਟਿਸਟ ਤੋਂ ਉੱਪਰ ਆ ਉਦੋਂ ਥੱਲੇ ਆਡੀਅੰਸ ਪ੍ਰਮੋਟਰ ਥੱਲੇ ਆ ਕਿਉਂਕਿ ਉਹਨੇ ਹਰੇਕ ਨੂੰ ਸੁਣਨਾ ਹਰੇਕ ਦੀ ਜ਼ਰੂਰਤ ਨੂੰ ਹਰੇਕ ਜਿਹੜੀ ਉਹਦੀ ਜ਼ਿੰਮੇਵਾਰੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਮੈਂ ਖਰਾ ਉਤਰਾਂ ਸੋ ਸਟ੍ਰੈਸ ਉਸ ਦਿਨ ਸ਼ੁਰੂ ਹੁੰਦਾ ਹੈ ਜਾਂ ਜਦੋਂ ਤੋਂ ਟੂਰ ਇਹਨਾਂ ਦੇ ਸਾਰਾ ਸ਼ੁਰੂ ਹੁੰਦਾ ਉਦੋਂ ਤੋਂ ਪ੍ਰੈਸ਼ਰ ਹੁੰਦਾ ਹੁਣ ਟੂਰ ਜਿਹੜੀ ਗੱਲ ਆ ਟੂਰ 2010 ਤੋਂ ਸ਼ੁਰੂ ਕੀਤਾ ਸੀ ਇਹਨਾਂ ਨਾਲ ਜੁੜੇ ਹਾਂ ਜੀ 2010 ਦੇ ਸ਼ੋਅ ਖਤਮ ਕਰਦੇ 2012 ਦੇ ਅਨਾਊਂਸ ਕਰਦੇ ਸੀਗੇ 2012 ਦੇ ਖਤਮ ਕਰਕੇ 2014 ਦੇ ਅਨਾਊਂਸ ਕਰਦੇ ਸੀ ਸੋ ਪਿਛਲੇ ਮੈਂ ਅਤੇ ਦੀਪਕ ਭਾਅ ਜੀ ਅਸੀਂ ਪਹਿਲਾਂ ਆ ਕੇ ਬਹਿ ਕੇ ਗਏ ਹਾਂ ਇੱਥੇ ਆਈ ਥਿੰਕ 2012-13 ਦੇ ਵਿੱਚ ਜੀ ਮੈਨੂੰ ਯਾਦ ਹੈ ਔਰ ਅਸੀਂ ਉਦੋਂ ਗੱਲਬਾਤ ਕੀਤੀ ਸੀਗੀ ਸੰਤਾਰ ਜੀ ਵੀ ਆਏ ਸੀਗੇ ਉਹ ਪਹਿਲਾਂ ਖੁਸ਼ ਹੋਤੇ ਸੀ ਪਰ ਮੈਂ ਬੈਠੇ ਸੀਗੇ ਇੱਥੇ ਅਤੇ ਅਸੀਂ ਉਦੋਂ ਹੀ ਅਨਾਊਂਸ ਕਰਦੇ ਸੀ 1.5 ਸਾਲ ਪਹਿਲਾਂ ਕਿ ਵੀ ਅਸੀਂ ਵਿਰਸਾ ਲੈ ਕੇ ਆ ਰਹੇ ਹਾਂ ਸੋ ਸਾਡੇ ਪਲੈਨਸ ਤਾਂ ਚੱਲਦੇ ਹੀ ਰਹਿੰਦੇ ਆ ਪਰ ਜਦੋਂ ਨੇੜੇ ਆਈ ਜਾਂਦਾ ਹੁਣ ਜੇ ਨੇੜੇ ਆ ਰਿਹਾ ਵਾ ਹੁਣ ਟਿਕਟਾਂ ਦਾ ਵਾ ਟਿਕਟਾਂ ਦੀ ਗੱਲ ਇਹ ਹੈ ਕਿ ਵੀ ਟਿਕਟਾਂ ਕਈ ਬੰਦੇ ਇਹੋ ਜਿਹੇ ਨੇ ਉਹਨਾਂ ਨੂੰ ਜਿੱਦਾਂ ਤੁਸੀਂ ਮੇਰੇ ਪੁਲ ਬਣਦੇ ਉਹਨਾਂ ਨੂੰ ਇਹ ਲੱਗਦਾ ਕਿ ਲਖਵੀਰ ਜੌਹਲ ਪਤਾ ਨਹੀਂ ਕੌਣ ਆ ਮੈਨੂੰ ਸੋ ਪਲੀਜ਼ ਇਹੋ ਜਿਹੀ ਕੋਈ ਵੀ ਮਤਲਬ ਮਿਸਅੰਡਰਸਟੈਂਡਿੰਗ ਨਾ ਰੱਖੋ ਤੁਸੀਂ ਜਦੋਂ ਮਰਜ਼ੀ ਮੈਨੂੰ ਫੋਨ ਕਰੋ ਮੇਰਾ ਫੋਨ ਤੁਹਾਡੇ ਸਕਰੀਨ 'ਤੇ ਵੀ ਹੋਊਗਾ 7186109799 ਜਾਂ ਮੇਰੇ ਪਾਰਟਨਰ ਸਨੀ ਹੀਰ ਨੂੰ ਕਾਲ ਕਰ ਲਓ ਦਬਾ ਕੇ ਫੋਨ ਕਰੋ ਇਹਨਾਂ ਨੂੰ ਟਿਕਟਾਂ ਲਈ ਪੁੱਛੋ ਇਹਨਾਂ ਨੂੰ ਸਨੀ ਹੀਰ ਦਾ ਨੰਬਰ ਹੈਗਾ 212-361-9806 ਤੁਸੀਂ ਜਦੋਂ ਮਰਜ਼ੀ ਫੋਨ ਕਰੋ ਤੁਹਾਨੂੰ ਟਿਕਟਸ ਤੁਹਾਡੇ ਘਰ ਤੱਕ ਡਿਲੀਵਰ ਕਰ ਦਾਂਗੇ ਇਹ ਸਾਡਾ ਵਾਅਦਾ ਵਾ ਸਾਡੀ ਟੀਮ ਵਰਕ ਹਰੇਕ ਟਾਊਨ ਦੇ ਵਿੱਚ ਆ ਵਿੱਚ ਮਿਲ ਗਏ ਜੇ ਇਹਨਾਂ ਨੂੰ ਤੁਸੀਂ ਤੰਗ ਕਰ ਦੇਣਾ ਇਹ ਟਿਕਟਾਂ ਘਰ ਘਰ ਪਹੁੰਚਾਉਂਦੇ ਰਹਿਣਗੇ ਘਰ ਘਰ ਤੇ ਨਹੀਂ ਬਟ ਹਾਂ ਤੁਹਾਨੂੰ ਥੋੜਾ ਬਹੁਤ ਡਿਸਕਾਊਂਟ ਜ਼ਰੂਰ ਮਿਲੇਗਾ ਪਲੀਜ਼ ਇਹਨਾਂ ਨੂੰ ਤੁਸੀਂ ਟਿਕਟਾਂ ਲਈ ਹੁਣੇ ਬੁੱਕ ਕਰਾ ਲਓ ਫੋਨ ਕਰ ਲਓ ਉੱਥੇ ਸਿੰਗਰਸ ਨੂੰ ਮਿਲਣ ਦਾ ਉਹਨਾਂ ਦੇ ਲਾਈਵ ਪ੍ਰੋਗਰਾਮ ਵੇਖਣ ਦਾ ਮੌਕਾ ਮਿਲੇਗਾ ਡਿਸਕਾਊਂਟ ਦੀ ਜਿਹੜੀ ਗੱਲ ਹੈ ਕਿ ਇਸ ਵਾਰ ਸਾਨੂੰ ਆਪਣਾ ਬਾਜ਼ਾਰ ਕੈਸ਼ ਐਂਡ ਕੈਰੀ ਨੇ ਗ੍ਰੈਂਡ ਸਪੌਂਸਰ ਨੇ ਉਹਨਾਂ ਨੇ ਬਹੁਤ ਵਧੀਆ ਆਫਰ ਲਾਈ ਹੈ ਕਿ ਵੀ ਜਿਹੜਾ ਬੰਦਾ ਉੱਥੋਂ ਗ੍ਰੋਸਰੀ ਕਰਦਾ ਉਹਨਾਂ ਨੂੰ ਸਪੈਸ਼ਲ ਪ੍ਰਾਈਜ਼ ਨੇ ਪਰ ਤੁਸੀਂ ਕੁਝ ਵਾਊਚਰ ਵਗੈਰਾ ਮਿਲੇਗਾ ਕਿੱਦਾਂ ਉਹ ਲੈਣਗੇ ਉਹ ਤੁਸੀਂ ਜਦੋਂ ਸਟੋਰ ਤੋਂ ਲੈ ਲੈਂਦੇ ਹੋ ਤੁਹਾਨੂੰ ਉੱਥੇ ਸੈਕਸ਼ਨ ਦੱਸੀ ਜਾਣੀ ਆ ਸਾਰੇ ਪੋਸਟਰ 'ਤੇ ਫਲਾਇਰ 'ਤੇ ਆਪਣੇ ਨਿਊਜ਼ਪੇਪਰ 'ਤੇ ਹੈਗੇ ਆ ਪਰ ਤੁਸੀਂ ਮੈਨੂੰ ਕਾਲ ਕਰੋ ਜਾਂ ਮੈਨੂੰ ਜਿਹੜੀ ਗੱਲ ਹੈਗੀ ਆ ਕਿ ਵੀ ਅਸੀਂ ਘਰ ਘਰ ਪਹੁੰਚਾਉਂਦੇ ਹੁਣ ਜਿੱਕਣ ਜਸਵਿੰਦਰ ਟੋਨੀ ਹੀ ਵਾਜ਼ ਵਿਦ ਮੀ ਉਹ ਰਿਚਮਿੰਡ ਹਿਲ 'ਚ ਰਹਿੰਦਾ ਵਾ ਰਣਧੀਰ ਬਰਾੜ ਲੱਖੀ ਜੰਡੀ ਉਹ ਬੈਲ ਰੋਡ ਜਿੱਥੇ ਮੈਂ ਰਹਿੰਦਾ ਵਾਂ ਸੋ ਹਿਕਸਵਿਲ ਦੇ ਵਿੱਚ ਤੇਜਿੰਦਰ ਭਾਈ ਹੁਣ ਸਾਡੇ ਸਾਰੇ ਬੰਦੇ ਹਰੇਕ ਟਾਊਨ 'ਚ ਹੈਗੇ ਆ ਮਤਲਬ ਇੱਦਾਂ ਨਹੀਂ ਹੈਗਾ ਕਿ ਮੈਂ ਹੀ ਆਉਣਾ ਵਾਂ ਪਰ ਇੱਕ ਪਿਆਰ ਹੈ ਮਾਂ ਹੈ ਤੁਹਾਨੂੰ ਜਿਹੜਾ ਜੋਬ ਸਭ ਦੇ ਰਹੇ ਨੇ ਹਾਂਜੀ ਬਟ ਪਲੀਜ਼ ਇਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ ਚਲੋ ਜੀ ਛੋਟਾ ਜਿਹਾ ਅਸੀਂ ਬ੍ਰੇਕ ਕਰੀਏ ਕੋਈ ਗੱਲਾਂ ਬਾਤਾਂ ਹੋਰ ਕਰੀਏ ਬ੍ਰੇਕ ਦੇ ਦੌਰਾਨ ਮਿਲਦੇ ਹਾਂ ਆਫਟਰ ਦ ਬ੍ਰੇਕ ਗੁਰਦੁਆਰਾ ਸਿੱਖ ਕਲਚਰ ਸੋਸਾਇਟੀ ਰਿਚਮੰਡ ਹਾਲ ਵੱਲੋਂ ਸਮੂਹ ਟ੍ਰਾਈ ਸਟੇਟ ਦੀਆਂ ਸੰਗਤਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਪੰਥਕ ਜਥੇਬੰਦੀਆਂ ਸਭਾਵਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ 27ਵੀਂ ਸਿੱਖ ਡੇ ਪਰੇਡ ਜੋ ਕਿ 26 ਅਪ੍ਰੈਲ ਦਿਨ ਸ਼ਨੀਚਰਵਾਰ ਨੂੰ ਮਨਿਆਟਨ ਵਿਖੇ ਕੱਢੀ ਜਾ ਰਹੀ ਹੈ ਇਹ ਪਰੇਡ 12 ਵਜੇ 37 ਸਟਰੀਟ ਮੈਡੀਸਨ ਤੋਂ ਆਰੰਭ ਹੋਵੇਗੀ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇਸ ਪਰੇਡ ਵਿੱਚ ਆ ਕੇ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਕੁਨਾਲ ਜਵੈਲਰ ਦੇ ਗਹਿਣੇ ਵਾਹ ਭਾਈ ਵਾਹ ਕਿਆ ਕਹਿਣੇ ਗਹਿਣਿਆਂ ਨਾਲ ਭਰ ਲੈ ਜਾਓ ਘਰ ਵਾਲੀ ਨੂੰ ਹੋਰ ਬਣਾਓ ਕੁਨਾਲ ਜਵੈਲਰ ਤੇ ਆਓ ਗਹਿਣਿਆਂ ਨਾਲ ਸੱਜ ਤੱਜ ਕੇ ਬਾਗੋ ਬਾਗ ਹੋ ਜਾਓ ਅਸੀਂ ਤੁਹਾਡੀ ਪਸੰਦ ਦੇ 22 ਅਤੇ 24 ਕੈਰਟ ਦੇ ਕੜੇ ਚੇਨ ਕੋਇਨਸ ਡਾਇਮੰਡ ਕੱਟ ਬੈਂਗਲਸ ਆਰਡਰ ਤੇ ਤਿਆਰ ਕਰਦੇ ਹਾਂ ਗਹਿਣਿਆਂ ਦੀ ਰਿਪੇਅਰ ਵੀ ਇੱਥੇ ਹੀ ਕਰਦੇ ਹਾਂ ਤੁਸੀਂ ਆਪਣੀ ਰਾਸ਼ੀ ਦੇ ਬਰ ਸਟੋਨ ਵੀ ਖਰੀਦ ਸਕਦੇ ਹੋ ਇਸ ਤੋਂ ਇਲਾਵਾ ਸਾਡੇ ਕੋਲ ਡਾਇਮੰਡ ਜਵੈਲਰੀ ਦੀ ਇੱਕ ਤੋਂ ਵੱਧ ਇੱਕ ਵੈਰਾਈਟੀ ਹੈ ਹੋਰ ਜਾਣਕਾਰੀ ਲਈ ਬਿੱਟੂ ਨੂੰ ਹੁਣੇ ਕਾਲ ਕਰੋ 718-478-7200 ਯਾਦ ਰੱਖੋ ਕੁਨਾਲ ਜਵੈਲਰ 37-08-74 ਸਟਰੀਟ ਜੈਕਸਨ ਹਾਈਟਸ ਨਿਊਯਾਰਕ Breed Furniture of Punjab Nawa Shahar proudly announces their brand new showroom. Come and see variety of furniture for living room, dining room, bedroom, kids room, office furniture and more. Buy ready-made or custom-made, Breed Furniture can do it all. Te apni pasand da furniture khareedo. Valinder Singh ji nu ajj call karo 718-849-4530 or 917-774-8566. Breed Furniture. Plasma Records and Rajveer Entertainment present
three brothers, three stars, one great show. Punjabi Virsa 2014 USA, April 11th, Milwaukee, April 12th, New Jersey, April 13th, New York, April 19th, Plano, Texas, April 26th, Michigan. For more info, call 718-610-9799. 310-691-9218 Punjabi Virsa 2014 USA. वेलकम बैक जी. लखवीर जाल जी दे नाल मेरी हो रही है गलबात. पंजाबी विरसा टूर शुरू होने वाला 11 अप्रैल तो, जिस दे लई तुसीं इन्हां नूं कर सकते हो फोन. फोन नंबर विखा दिओ जी स्क्रीन ते. फोन करने शुरू कर दिओ. टिकटां दे लई अपनी सीट हुणे ही बुक करा लो. वापस गलबात दा सिलसिला शुरू करदे आं. सो जाल साहब, वक्रे वक्रे शहर च टूर्स होंदे ने, ठीक है, कि तुसीं भी अमेरिका दे न्यूयॉर्क तो अलावा या न्यूजर्सी तो अलावा होर किते भी टूर्स लई जांदे हो? हाँ जी, हाँ जी, जिते हम बेसिकली ये देखा जाता कि साडा शो न्यूयॉर्क, जिकन इस बार तो असं न्यूयॉर्क ते न्यूजर्सी का शो वन वीक ते रखता. बेसिकली साडा हुंदा महीने का डिफरेंस, सो वर्कआउट कर लईदा वा. फिर वो टैक्सस जिथे जिथे भी, मतलब बहुत सारे प्रेमी ने जिन्हां नूं शो देईदा, साडे नाल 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 ट्रैवल कर लईदा. हाँ जी, मतलब कोई अवॉइड करीदा कि नहीं भी जाइए, क्योंकि दीपक भाजी होंगे कई बार कहते नहीं नहीं चलो चलिए चलो चलिए, क्योंकि जो घर का विह हों घर का शो हों तो देख नहीं सकते. वह बाहर कितने जाके बह के आराम ने पिछे हैड जी लैके लोग बहेगा, कोई देखे ना, फिर आराम ने शो देखी, क्योंकि जो शो शुरू होंगे एक वक्री एनर्जी होंगी है, अपनी मस्ती नचता है कमल हीर. फिर जो नचता वह रब ना तारा जोड़ लेंदा. आर्टिस्ट कोई भी है जिन्हों गाना आउंदा वह उस मालिक की रजा च जाके गल करदा. कमल हीर जी दी परफॉर्मेंस दी गल हुई है, प्लीज कमल हीर जी दी कोई परफॉर्मेंस सानू विखा दिओ. असी गल हो रही है कि रब नाल जुड़ जांदे आ, और वाकई स्टेज ते जदों मैं उन्हां नूं देखिया हैगा, एक बहुत सुरूर उन्हां दे उपर, एक जोश, एक जनून हुंदा है, और वाकई वह बिल्कुल डिफरेंट वर्ल्ड हुंदा है, दूजी दुनिया हुंदी है. इक मोहब्बत दी मेरे हिस्से दा वी दुख हस के सह लेंदी है. मेरे दिल दी रानी मूर्त इक मोहब्बत दी मेरे हिस्से दा वी दुख हस के सह लेंदी है. Now, this is the latest song is released on I think
ਫੈਬਰੀ ਚ ਵੈਲੈਂਟਾਈਨ चाहे कह लो कंफर्टेबल नहीं है परफॉर्मेंस ओनी गल नहीं है ਉਹ ਸਟੇਜ ਤੇ ਪਰਫਾਰਮ ਨਹੀਂ ਕਰਦੇ ਨਹੀਂ ਕਰ ਸਕਦੇ ਰਾਈਟ ਕਿਉਂਕਿ ਇੱਕ ਹੁਨਰ ਦਿੱਤਾ ਹੁੰਦਾ ਮਾਲਕ ਨੇ ਇੱਕ ਤੁਹਾਨੂੰ ਜਿਹੜੀ ਕਲਾ ਦਿੱਤੀ ਹੁੰਦੀ ਹੈ ਨਾ ਉਹ ਕਿਸੇ ਕਿਸੇ ਦੇ ਹਿੱਸੇ 'ਚ ਹੁੰਦੀ ਹੈ ਬਿਲਕੁਲ ਜਿਕਣ ਵਾਸਪਾ ਜੀ ਆ ਜੀ ਉਹ ਲੋ ਵੀ ਗਾਉਂਦੇ ਨੇ ਉਹ ਹਾਈ ਪਿੱਚ ਵੀ ਗਾਉਂਦੇ ਹੁਣ ਕੁਝ ਆਰਟਿਸਟ ਨੇ ਜਿਹੜੇ ਹਾਈ ਪਿੱਚ ਗਾ ਲੈਂਦੇ ਪਰ ਕਲਾਸੀਕਲ 'ਚ ਨਹੀਂ ਗਾ ਸਕਦੇ ਨਹੀਂ ਗਾ ਸਕਦੇ ਪਰ ਜਦੋਂ ਵਾਸਪਾ ਜੀ ਹਾਈ ਪਿੱਚ ਜਾਂਦੇ ਨੇ ਜਦੋਂ ਉਹਨਾਂ ਦੀ ਹਰਕਤ ਹੁੰਦੀ ਆ ਸ਼ੋਅ ਜਾਂਦੀ ਹੈ ਹੁਣ ਜਦੋਂ 2010 ਦੇ ਵਿੱਚ ਮੇਲਾ ਕੀਤਾ ਸੀਗਾ ਆਪਣਾ HVQV ਪਾਰਕ ਦੇ ਵਿੱਚ ਅਤੇ ਸਮਾਂ ਥੋੜ੍ਹਾ ਰਹਿ ਗਿਆ ਸੀਗਾ ਅਤੇ ਮੈਂ ਮਸਾਂ 10-15 ਮਿੰਟ ਲੈ ਕੇ ਪਾਰਕ ਵਾਲਿਆਂ ਤੋਂ ਕਿਹਾ ਸੀ ਅਤੇ ਮੈਂ ਭਾਅ ਜੀ ਨੂੰ ਕਿਹਾ ਤਾਂ ਭਾਅ ਜੀ ਸੋਰੀ 15 ਮਿੰਟਾਂ ਕਿਉਂਕਿ ਹਰੇਕ ਆਰਟਿਸਟ ਦਾ ਇੱਕ ਹੁੰਦਾ ਕਿ ਵੀ ਯਾਰ ਆਡੀਅੰਸ ਆ ਗਈ ਨਾ ਹੁਣ ਮੇਰੀ ਜੋਬ ਆ ਇਹ ਆ ਗਏ ਇਹਨਾਂ ਨੇ ਆਪਣੀ ਜੋਬ ਕਰ ਲਈ ਆ ਇਹ ਇਹਨਾਂ ਨੂੰ ਪਿਆਰ ਦਿੱਤਾ ਹੁਣ ਮੈਂ ਇਹਨਾਂ ਨੂੰ ਪਿਆਰ ਦੇਣਾ ਅਤੇ ਮੇਰੇ ਤੋਂ ਇਹ ਖੁਸ਼ ਹੋ ਕੇ ਜਾਣ ਹਰੇਕ ਆਰਟਿਸਟ ਵਾਰਸ ਹਰੇਕ ਆਰਟਿਸਟ ਦਾ ਇਹੀ ਹੁੰਦਾ ਕਿ ਵੀ ਮੈਂ ਇਹਨਾਂ ਨੂੰ ਖੁਸ਼ ਕਰਨਾ ਉਹ ਫਿਰ ਆਪਣੀ ਜਾਨ ਤੋੜ ਕੇ ਲਾਉਣਾ ਅਤੇ ਫਿਰ ਮੈਂ ਜਦੋਂ ਉਹਨਾਂ ਨੂੰ ਘੜੀ ਦਿਖਾਈ ਤਾਂ ਉਹ ਕਹਿੰਦੇ ਯਾਰ ਕਿ ਮੈਂ ਕਿਹਾ ਫਿਰ ਕੁਛ ਕਰ ਦਿਉ ਫਿਰ ਉਹਨਾਂ ਨੇ ਜਦੇ ਹੀ ਗਾਣਾ ਚੇਂਜ ਕਰਕੇ ਗਾਣਾ ਗਾਇਆ ਸੀ ਮੈਨੂੰ ਯਾਦ ਆ ਦੁਨੀਆ ਮੇਲੇ ਜਾਂਦੀ ਹੈ ਸੋਹਣੇ ਹਾਰ ਸ਼ਿੰਗਾਰ ਲਗਾ ਕੇ ਮਤਲਬ ਮੁੰਡੇ ਤਾਂ ਭੰਗੜਾ ਪਾਉਂਦੇ ਆ ਕੁੜੀਆਂ ਇੱਕ ਕੁੜੀ ਦੇ ਉੱਪਰ ਮੋਢਿਆਂ 'ਤੇ ਬਹਿ ਕੇ ਭੰਗੜਾ ਪਾਇਆ ਦੈਟ ਵਾਜ਼ ਅਮੇਜ਼ਿੰਗ ਮੈਂ ਮਤਲਬ ਸ਼ੋਅ ਦੇਖੇ ਨੇ ਹੈ ਨਾ ਮਤਲਬ ਇੱਕ ਸਰੂਰ ਖੜਾ ਕਰਦੇ ਨੇ ਜਦੋਂ ਹਾਈ ਪਿੱਚ 'ਚ ਗਾਉਂਦੇ ਨੇ ਦੇਖ ਲਾ ਕੇ ਜਿਕਣ ਮਿਸ ਪੂਜਾ ਜੀ ਦਾ ਰੋਸ਼ਨ ਦਾ ਅਸੀਂ ਕੀਤਾ ਸੀ ਸ਼ੋਅ ਉਹਦੇ ਵਿੱਚ ਵੀ ਮਤਲਬ ਰੋਸ਼ਨ ਆਡੀਅੰਸ 'ਚ ਜਾ ਕੇ ਨੱਚਿਆ ਲੋਕ ਨੱਚਦੇ ਮਤਲਬ ਉਹ ਇੱਕ ਹਰੇਕ ਆਰਟਿਸਟ ਦੇ ਵਸ ਦੀ ਗੱਲ ਨਹੀਂ ਹੁੰਦੀ ਕਿ ਆਡੀਅੰਸ ਨੂੰ ਕਿੱਦਾਂ ਟਰੈਕ ਕਰਨਾ ਸਟੇਜ 'ਤੇ ਕੁਛ ਜਿਵੇਂ ਤੁਸੀਂ ਗੱਲ ਕੀਤੀ ਕੁਛ ਪਲੇਬੈਕ ਸਿੰਗਰ ਹੁੰਦੇ ਉਹ ਸਟੂਡੀਓ 'ਚ ਹੀ ਗਾ ਸਕਦੇ ਪਰ ਇਹਨਾਂ ਭਰਾਵਾਂ 'ਤੇ ਬੜੀ ਉਸ ਮਾਲਕ ਦੀ ਕਿਰਪਾ ਸਟੂਡੀਓ 'ਚ ਤਾਂ ਗਾਉਂਦੇ ਆ ਪਰ ਇਹ ਲਾਈਵ ਕਰਦੇ ਆ ਬਾਕੀ ਜੋਲ ਸਾਹਿਬ ਤੋਂ ਹਲੇ ਟਿਕਟਾਂ ਦੇ ਬਾਰੇ ਵੀ ਪੁੱਛਣਾ ਹੈਗਾ ਹੋਰ ਥੋੜ੍ਹੀ ਬਹੁਤ ਇਨਫੋਰਮੇਸ਼ਨ ਲੈਣੀ ਹੈ ਪ੍ਰੋਗਰਾਮ ਦੇ ਵਿੱਚ ਹਲੇ ਸਮਾਂ ਹੈਗਾ ਆਰਾਮ ਦੇ ਨਾਲ ਤੁਸੀਂ ਬੈਠ ਕੇ ਚੈਨਲ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਗੁਰਦੁਆਰਾ ਸਿੱਕਲ ਸੁਸਾਇਟੀ ਰਿਚਮੰਡ ਹਲ ਵੱਲੋਂ ਸਮੂਹ ਟ੍ਰਾਈ ਸਟੇਟ ਦੀਆਂ ਸੰਗਤਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਪੰਥਕ ਜਥੇਬੰਦੀਆਂ ਸਭਾਵਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ 27ਵੀਂ ਸਿੱਖ ਡੇ ਪਰੇਡ ਜੋ ਕਿ 26 ਅਪ੍ਰੈਲ ਦਿਨ ਸ਼ਨੀਚਰਵਾਰ ਨੂੰ ਮਨਿਆਟਨ ਵਿਖੇ ਕੱਢੀ ਜਾ ਰਹੀ ਹੈ ਇਹ ਪਰੇਡ 12 ਵਜੇ 37 ਸਟਰੀਟ ਮੈਡੀਸਨ ਤੋਂ ਆਰੰਭ ਹੋਵੇਗੀ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇਸ ਪਰੇਡ ਵਿੱਚ ਆ ਕੇ ਪਹੁੰਚੋ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਮਿਰਾਜ ਬੈਂਕਟ ਹਾਲ ਐਂਡ ਰੈਸਟੋਰੈਂਟ वेडिंग होवे या बर्थडे पार्टी मिराज है परफेक्ट हर सेलिब्रेशन ले मिराज इंडियन क्यूजिन विद प्रॉपर सिटिंग फैसिलिटी विजिटर्स ले प्राइवेट पार्किंग फैसिलिटी भी अवेलेबल है ਸਿਵਲ ਲਿਟੀਗੇਸ਼ਨ ਵਿਲਸ ਐਂਡ ਟਰੱਸਟਸ
ਕਲਾਇੰਟਸ ਨਾਲ ਓਪਨ ਤੇ ਇਫੈਕਟਿਵ ਕਮਿਊਨੀਕੇਸ਼ਨ ਨਾਲ ਸੋਲਵ ਕਰਦੇ ਹਨ ਹਰ ਮੈਟਰ। ਮੈਂ ਚਾਹਨਾ ਕਿ ਜਿਹੜੇ ਆਪਣੇ ਇੱਥੋਂ ਦੇ ਪੰਜਾਬੀ ਲੋਕ ਨੇ ਜਾਂ ਇੰਡੀਅਨ ਲੋਕ ਨੇ ਉਹਨਾਂ ਨੂੰ ਮੈਂ ਸਰਵ ਕਰਾਂ। ਬੈਟਰ ਸੋਲਿਊਸ਼ਨਸ ਤੇ ਫ੍ਰੀ ਕੰਸਲਟੇਸ਼ਨ ਲਈ ਕਾਲ ਕਰੋ 9512412571। वेलकम बैक जी लखवीर जौल जी मेरे नाल जिहड़े कि पंजाबी विरसा टूर 2014 शुरू होने जा रहा है इन्हां दे मोढ़ियां ते सारी जिम्मेवारी पुछदे हां। लखवीर जौल जी जिहड़ी सब तो सस्ती टिकट है वह किन्ने दी है? जिहड़ी टिकट्स हैगियां वह असीं शुरू कीती है क्योंकि अक्सर की हुंदा कि जदों एक फैमिली नाल गल करदे हां ਹਰੇਕ ਦੇ ਪਲੈਨਸ ਹੁੰਦੇ ਆ ਕਿ ਵੀ ਓਕੇ ਵੀਕਐਂਡ 'ਤੇ ਅਸੀਂ ਕੁਛ ਪੈਸੇ ਖਰਚਣੇ ਜਾਂ ਸ਼ੋਅ 'ਤੇ ਕੋਲ ਜਾ ਸਕਦੇ ਹਾਂ। ਅਤੇ ਸੋ ਉਸ ਚੀਜ਼ ਨੂੰ ਐਤਕੀ ਨਜ਼ਰ ਰੱਖਦੇ ਹੋਏ ਪਹਿਲੀ ਵਾਰ ਅਸੀਂ ਜਿਹੜੀ ਟਿਕਟ ਪ੍ਰਾਈਜ਼ ਆ ਲੋਸਟ ਪ੍ਰਾਈਜ਼ ਅਸੀਂ $25 ਰੱਖੀ ਆ। ਓ ਦੈਟਸ ਇਟ ਦੈਟਸ ਇਟ ਉਹ ਪਿੱਛੇ ਬਹਿਣਾ ਪਏਗਾ ਸਭ ਤੋਂ ਪਿੱਛੇ ਨਹੀਂ ਜਿਹੜਾ ਗੋਲਡਨ ਸੈਂਟਰ ਇਜ਼ ਵੈਰੀ ਨਾਈਸ ਸ਼ੌਪ। ਹਾਂ ਗੋਲਡਨ ਸੈਂਟਰ ਬਹੁਤ ਵਧੀਆ ਹੈ। ਬਹੁਤ ਵਧੀਆ। ਔਰ ਦੂਸਰੀ ਗੱਲ ਇਹ ਆ ਕਿ $25 ਵਾਲੀ ਟਿਕਟ ਸਾਡੇ ਕੋਲ ਆਈ ਥਿੰਕ ਦੁਕਾਨਾਂ ਦੇ ਉੱਤੇ ਆਪਣੇ ਸੂਰੀਆ ਸਵੀਟ ਸ਼ੋਪ ਆ ਉਹਨਾਂ ਕੋਲ ਹੈਗੀਆਂ ਕੁਛ ਟਿਕਟਾਂ ਤੇ ਬਾਬਾ ਗਰੋਸਰੀ ਵਾਲਿਆਂ ਕੋਲ ਕੁਛ ਪਈਆਂ ਉਹਨਾਂ ਸਾਡੇ ਕੋਲੋਂ ਟਿਕਟਾਂ ਸਾਰੀਆਂ ਜਾ ਚੁੱਕੀਆਂ। ਫਿਰ ਉਸ ਤੋਂ ਬਾਅਦ ਇਹ ਹੈਗਾ ਕਿ ਵੀ ਨੈਕਸਟ ਟਿਕਟ ਜਿਹੜੀ ਆ 55 ਦੀ ਆ, ਪਰ ਜੇ ਤੁਸੀਂ ਆਪਣਾ ਵਿਆਰ ਤੇ ਜਾਓਗੇ ਕਿਸੇ ਵੀ ਲੋਕੇਸ਼ਨ ਤੇ ਉਹ ਟਿਕਟ ਤੁਹਾਨੂੰ 35 ਦੀ ਮਿਲੂਗੀ। ਠੀਕ ਹੈ। $20 ਤੇ ਜਿਹੜੀ $100 ਦੀ ਟਿਕਟ ਹੈਗੀ ਆ ਉਹ $70 ਦੀ ਮਿਲੂਗੀ। ਆਪਣਾ ਬਾਜ਼ਾਰ ਤੋਂ ਤੁਸੀਂ ਜਾ ਕੇ ਕਿਸੇ ਵੀ ਤੋਂ ਜਦੋਂ ਗਰੋਸਰੀ ਕਰਦੇ ਉਹਨਾਂ ਨੂੰ ਪੁੱਛੋ ਕਿ ਪੰਜਾਬੀ ਵਿਰਸੇ ਦੀਆਂ ਟਿਕਟਾਂ ਦੇ ਵੱਲ ਚੱਲ ਜਾਓ ਅਤੇ ਤੁਸੀਂ ਉਹਨਾਂ ਤੋਂ ਪੁੱਛ ਕੇ ਤੇ ਸਾਨੂੰ ਕਾਲ ਕਰੋ ਤੁਹਾਨੂੰ ਟਿਕਟਾਂ ਮਿਲਣਗੀਆਂ। ਫਿਰ ਜੀ ਨਹੀਂ ਪੁੱਛ ਕੇ ਹੁਣ ਤੁਹਾਨੂੰ ਕਿ ਉੱਥੇ ਜਾਓ ਟਿਕਟਾਂ ਲੈ ਲਓ? ਨਹੀਂ ਉਹ ਟਿਕਟਾਂ ਦਾ ਨਹੀਂ ਮਿਲਣਗੀਆਂ ਉੱਥੇ ਜਾ ਕੇ, ਤਾਂ ਉਹਨਾਂ ਨੂੰ ਉੱਥੇ ਨਹੀਂ ਮਿਲਣਗੀਆਂ ਟਿਕਟਾਂ। ਸਪੈਸ਼ਲ ਬੰਦਾ ਜਿਹੜਾ ਹੈਗਾ ਟਿਕਟ ਉਹਨਾਂ ਤੋਂ ਡਿਲੀਵਰ ਕਰੂਗਾ ਕਿਉਂਕਿ ਕੁਛ ਰੱਖਿਆ ਹੁੰਦਾ ਨਾ। ਬਿਲਕੁਲ ਠੀਕ ਹੈ। ਸੋ ਜਿਹੜੀ $150 ਦੀ ਟਿਕਟ ਆ ਉਹ $100 ਦੀ, ਉਹ ਆਪਣਾ ਵਿਆਰ ਡਿਫਰੈਂਸ ਸਾਨੂੰ ਪੇ ਕਰਨਗੇ ਤੇ ਅਸੀਂ ਕਸਟਮਰਾਂ ਤੋਂ ਲੈਸ ਮਨੀ ਲਵਾਂਗੇ। ਸੋ ਇਹ ਹੈ ਕਿ ਵੀ ਉਹ ਸਾਰਿਆਂ ਦੇ ਹੀ ਬੈਨੀਫਿਟ ਹੋਏਗਾ ਕਿ ਵੀ ਉਸ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਵਾ। ਰਾਈਟ। ਸੋ ਕੋਸ਼ਿਸ਼ ਹੈ ਕਿ ਵੀ ਤੁਸੀਂ ਟਿਕਟਾਂ ਜਿੰਨੀ ਜਲਦੀ ਆਪਣੀ ਕਲੈਕਟ ਕਰੋ। ਜਲ ਜੀ ਇੱਕ ਗੱਲ ਹੁੰਦੀ ਹੈ ਕਿ ਜਿਹੜੇ ਆਪਣੇ ਹੁੰਦੇ ਆ ਪਲੀਜ਼ ਆਪਣੇ ਮਾਈਂਡ ਨਾ ਕਰਨਾ। ਹਾਂਜੀ। ਉਹ ਕਈ ਵਾਰ ਕਹਿੰਦੇ ਆ ਕਿ ਸਾਨੂੰ ਬਹੁਤ ਸਾਰੀਆਂ ਟਿਕਟਾਂ ਤੁਸੀਂ ਦੇ ਦਿਓ, ਤੁਸੀਂ ਕਿੱਦਾਂ ਰਿਐਕਟ ਕਰਦੇ ਹੋ? ਆਪਣੇ ਜਿਹੜੇ ਹੁੰਦੇ ਆ ਜਲ ਸਾਹਿਬ ਇੱਦਾਂ ਆ ਸ਼ੋਅ ਕਰ ਰਹੇ ਹੋ ਫੇਰ ਸਾਡੀ ਫੈਮਿਲੀ ਹੈਗੀ ਆ ਤੇ ਮਾੜੀ ਜੀਆਂ 10 ਟਿਕਟਾਂ ਜਰਾ ਦਿਓ ਸਾਨੂੰ, ਹਾਉ ਯੂ ਰਿਐਕਟ? ਮੈਂ ਸਾਰੇ ਪ੍ਰੋਮੋਟਰਸ ਦੀ ਇੱਕ ਆਵਾਜ਼ ਬਣ ਕੇ ਗੱਲ ਕਰ ਰਹੀ ਹਾਂ, ਬਿਕਾਜ਼ ਜੇ ਕੋਈ ਵੀ ਇਵੈਂਟ ਕਰਾਉਂਦਾ ਹੈ ਉਸਦੇ ਬਹੁਤ ਖਰਚੇ ਹੁੰਦੇ ਨੇ ਔਰ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ, ਸੋ ਤੁਸੀਂ ਕਿੱਦਾਂ ਰਿਐਕਟ ਕਰਦੇ? ਤੁਹਾਡੇ ਆਪਣੇ ਆ, ਤੁਸੀਂ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੇ। ਨਹੀਂ ਜਦੋਂ ਕਹਿੰਦੇ ਆ ਫਿਰ ਉਹ ਮੂੰਹ ਸੋਚ ਜਾਂਦੇ ਕਿਉਂ, ਹੈਨਾ? ਕਿਉਂ ਜੇ ਕਿਉਂ ਤੁਹਾਡੇ ਆਪਣੇ ਨਹੀਂ ਆ ਕਿ ਤੁਹਾਡੇ ਬਿਜ਼ਨਸ ਨੂੰ ਨਹੀਂ ਸਪੋਰਟ ਕਰਦੇ? ਕਿਉਂਕਿ ਹੁਣ ਦੇਖੋ ਜਿਹੜੀ ਆਪਾਂ ਯੂਸ਼ ਕਮਿਊਨਿਟੀ ਦੀ ਗੱਲ ਕਰਦੇ ਨਾ ਕਿ ਬਹੁਤ ਹੈਲਪਫੁਲ ਨੇ, ਕਿਉਂ ਹੈਲਪਫੁਲ ਨੇ? ਉਹਨਾਂ ਦਾ ਬੰਦਾ ਜਦੋਂ ਇੱਕ ਕੰਮ ਕਰ ਰਿਹਾ ਵਰਕ ਕਰ ਰਿਹਾ ਉਹਨਾਂ ਨੇ ਕਹਿਣਾ ਨਹੀਂ ਤੂੰ ਬਿਜ਼ਨਸ ਚਾਹ। ਹਾਂ ਠੀਕ ਹੈ। ਉਹਨੂੰ ਕੰਮ ਨਹੀਂ ਕਰਨ ਦਿੰਦੇ, ਲੇਬਰ ਤੁਸੀਂ ਦੇਖੋਗੇ ਉਹ ਬੰਦੇ ਲੇਬਰ ਪੋਕਟ ਕਰਦੇ, ਉਹਨੂੰ ਬਿਜ਼ਨਸ 'ਚ ਲੈ ਕੇ ਉਹਨਾਂ ਕੋਲ ਹੈਲਪ ਕਰਨਗੇ। ਬਿਲਕੁਲ ਠੀਕ ਹੈ। ਓਕੇ। ਸੋ ਜੇ ਉਹ ਬਿਜ਼ਨਸ ਕੀਤਾ ਉਹਨੇ ਕੋਈ ਵੀ ਸਟੋਰ ਕੁਛ ਵੀ ਕਰ ਰਿਹਾ ਵਾ, ਉਹਨਾਂ ਨੇ ਉਤੋਂ ਸਮਾਨ ਲੈਣਾ। ਠੀਕ ਹੈ, ਬਿਲਕੁਲ। ਜੇ ਮੰਨ ਲਓ ਹੁਣ ਤੁਸੀਂ ਸਟੋਰ ਖੋਲ ਰਹੇ ਹੋ ਕਿਸੇ ਵੀ ਗ੍ਰੋਸਰੀ ਸਟੋਰ ਖੋਲਿਆ ਜਾਂ ਕੁਛ ਵੀ ਹੈ, ਜੇ ਮੈਂ ਉੱਥੇ ਆ ਕੇ ਕਹਾਂ ਓਕੇ ਜੀ ਜਿਹੜੀ ਤੁਸੀਂ ਨਵਾਂ ਸਟੋਰ ਖੋਲਿਆ ਵਾ ਜੀ ਵਾਹ, ਕੋਈ ਕੁ ਦਿਓ ਜਰਾ ਸਬਜ਼ੀਆਂ ਸੁਜੇ ਪੈਕ ਕਰ ਦਿਓ, ਪੈਕ ਕਰ ਦਿਓ ਤੇ ਅਚਾਰ ਆ, ਤੁਸੀਂ ਮੈਨੂੰ ਬਿਲਕੁਲ ਚੰਗੇ ਨਹੀਂ ਲੱਗੋਗੇ ਉਸ ਵਕਤ, ਕਿਉਂਕਿ ਉਹ ਬਿਜ਼ਨਸ ਹੈ। ਬਿਜ਼ਨਸ ਹੈ ਨਾ, ਉਹ ਕੰਮ ਹੈ, ਤੁਹਾਡੀ ਰੋਜ਼ੀ ਰੋਟੀ ਹੈ ਉਹ। ਜੇ ਤੁਸੀਂ ਕਾਟੇ ਦੇ ਬੋਰੇ ਚੋਂ ਕੋਈ ਵੀ ਗ੍ਰੋਸਰੀ ਸਟੋਰ ਆ ਉਹ ਡਾਲਰ ਜਾਂ $2 ਕਮਾਊਗਾ, ਹਾਂਜੀ, ਤੇ ਉਹਨੂੰ $10 ਕੋਸਟ ਕਰਦੇ, ਉਹ ਵੀ ਆਪਣਾ ਬਾਜ਼ਾਰ ਵਾਲੇ ਸੇਲ ਲਾਈ ਰੱਖਦੇ ਆ ਹਰ ਵਕਤ। ਹਾਂਜੀ, ਸਾਰਿਆਂ ਲਈ ਵਧੀਆ ਗੱਲ ਹੈ ਨਾ, ਕਿ ਸਭ ਤੋਂ ਬੈਸਟ ਹੁਣ ਹਿਕਸਵੈਲ ਦਾ ਸਟੋਰ ਆ, ਤੁਸੀਂ ਉੱਥੇ ਜਾ ਕੇ ਹੈਲਪ ਕਰਦੇ ਹੋ, ਏਦਾਂ ਹੀ ਸਾਡਾ ਬਿਜ਼ਨਸ ਆ। ਸਾਡੀ ਟਿਕਟ ਹੈਗੀ ਜਿਹੜੀ $25 ਦੀ ਆ, ਉਹਦੇ ਵਿੱਚ ਸਾਨੂੰ ਪੈਸੇ ਪੈਂਦੇ ਆ ਕਿਉਂਕਿ ਇੱਕ ਸੀਟ ਸਾਨੂੰ $45। ਹਾਂ, ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਜੋ ਤੁਸੀਂ ਸ਼ੋਅ ਅਰੇਂਜ ਕੀਤਾ ਹੈ ਤੁਹਾਡੇ ਸਿੰਗਰਸ ਆ ਰਹੇ ਆ ਉਹਨਾਂ ਨੂੰ ਪਤਾ ਚੱਲੇ ਕਿ ਤੁਹਾਡੀ ਆਡੀਅੰਸ ਤੁਹਾਨੂੰ ਪਿਆਰ ਕਰਦੀ ਹੈ,
ਕਰਦੀ ਹੈ ਉਸ ਦੇ ਲਈ ਜੇ ਤੁਸੀਂ ਕਾਸਟ ਟੂ ਕਾਸਟ ਵੀ ਵੇਚ ਰਹੇ ਹੋ ਥੋੜੀ ਘੱਟ ਕਾਸਟ ਤੇ ਵੀ ਵੇਚ ਰਹੇ ਹੋ ਤੁਹਾਡੇ ਸਿੰਗਰਸ ਨੂੰ ਚੰਗਾ ਲੱਗ ਰਿਹਾ ਹੈ ਨਹੀਂ ਸਾਰਿਆਂ ਲਈ ਚੰਗਾ ਹੁੰਦਾ ਉਹ ਆਪ ਨੂੰ ਵੀ ਮੈਂ ਮਾਣ ਮਹਿਸੂਸ ਹੁੰਦਾ ਕਿ ਵੀ ਅਸੀਂ ਸ਼ੋਅ ਸਕਸੈਸਫੁਲ ਗਿਆ ਜਦੋਂ ਤੱਕ ਲੋਕ ਨਹੀਂ ਆਉਂਦੇ ਉਹਦੇ ਇਕੱਲੇ ਦੀ ਪਰਫਾਰਮੈਂਸ ਦਾ ਕੋਈ इंश्योरेंस पॉलिसी जिहड़ा बच्चा अपनी सीट ते बैठूगा उहनूं टिकट पूरी लगूगी नथिंग आई कैन डू क्योंकि तुहानूं पता हाल दी रिक्वायरमेंट्स नहीं इंश्योरेंस पॉलिसी फायर डिपार्टमेंट दी हुंदी है पर जिहड़ा बच्चा गोदी च बैठ सकदा उहदी टिकट फ्री होएगी हाँ ते फिर ते बच्चियां नाल आ सकदे आ फिर जी ए प्लीज मेरी रिक्वेस्ट है कि भी खास करके जिहड़े साडे हुंदे आ बंदे ओह कहिंदे भी नहीं बच्चे नहीं आउणा चाहुंदे ओह जे बच्चे नूं असीं लै के नहीं आवांगे हाउ दे विल लर्न नहीं और खास तौर ते जदों पंजाबी ਦੀ ਗੱਲ ਹੋ ਰਹੀ ਹੈ ਪੰਜਾਬੀਅਤ ਦੀ ਨੱਚਣ ਗਾਣ ਦੀ ਗੱਲ ਹੋ ਰਹੀ ਹੈ ਸਟੇਜ ਪਰਫਾਰਮੈਂਸ ਹੈਗੀ ਹੈ ਜਿਹੜੀ ਮਿਊਜ਼ਿਕ ਹੈ ਇਹਦੀ ਕੋਈ ਭਾਸ਼ਾ ਨਹੀਂ ਇਹਦੀ ਕੋਈ ਭਾਸ਼ਾ ਨਹੀਂ ਹੁੰਦੀ ਕੋਈ ਭਾਸ਼ਾ ਨਹੀਂ ਹੈਗੀ ਔਰ ਈਜ਼ੀ ਟੂ ਟਰੈਕ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਬੱਚੇ ਨੂੰ ਉਹ ਬਹੁਤ ਜਲਦੀ ਆਪ ਗੱਲ ਖਿੱਚ ਲੈਂਦਾ ਹਾਂ ਬਿਲਕੁਲ ਕਿਉਂਕਿ ਕਹਿੰਦੇ ਹੁੰਦੇ ਨੱਚਣ ਵਾਲੇ ਦੇ ਪੈਰ ਨਹੀਂ ਰਹਿੰਦੇ ਹਨ ਸੋ ਉਹ ਜਿਹੜਾ ਮਿਊਜ਼ਿਕ ਆ ਜਦੋਂ ਉਹ ਮਿਊਜ਼ਿਕ ਕੋਈ ਬੱਚਾ ਵੀ ਹੈ ਨਾ ਉਹ ਉਸ ਪਾਸੋਂ ਜੇਕਰ ਮੈਂ ਤੁਹਾਨੂੰ ਦੱਸਿਆ ਕਿ ਵੀ ਮੈਂ ਪੰਜਾਬੀ ਗਾਣੇ ਨਹੀਂ ਸੁਣਦਾ ਸੋ ਆਈ ਕੇਮ ਟੂ ਦੈਟ ਵੇ ਅੱਜ ਤੁਸੀਂ ਕਿੰਨਾ ਨਾਮ ਕਮਾਇਆ ਜੀ ਕਿੱਥੇ ਕਿੱਥੇ ਆ ਗਏ ਆ ਸੋ ਇਸ ਕਰਕੇ ਮੇਰੀ ਰਿਕੁਐਸਟ ਆ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਹਾਂ ਜੇ ਤੁਹਾਨੂੰ ਟਿਕਟ ਦੀ ਲੱਗਦੀ ਹੈ ਕਿ ਵੀ ਬੱਚਾ 7-8 ਸਾਲ ਦਾ ਤਾਂ ਪਲੀਜ਼ ਕਾਲ ਕਰ ਲਿਓ ਮੈਨੂੰ ਆਪ ਲੈਟਸ ਸੀ ਵਾਟ ਆਈ ਕੈਨ ਡੂ ਫੋਰ ਦੈਟ ਦੋਨੋਂ ਮੰਮੀ ਡੈਡੀ ਦੀ ਝੋਲੀ 'ਚ ਪੈ ਜਾਏਗਾ ਨਹੀਂ ਮਜ਼ਾਕ ਕਰ ਸੀਟ ਸੀਟ ਵੀ ਹੋਏਗੀ ਤਾਂ ਆਈ ਟ੍ਰਾਈ ਟੂ ਹੈਲਪ ਦੈਮ ਇਫ ਆਈ ਕੈਨ ਬਿਲਕੁਲ ਠੀਕ ਹੈ ਬੱਚਿਆਂ ਨੂੰ ਲੈ ਕੇ ਆਓ ਕਿਉਂਕਿ ਵਾਰਸ ਭਾਜੀ ਵੀ ਹੋਕਾ ਦਿੰਦੇ ਹੁੰਦੇ ਆ ਕਿ ਬੱਚਿਆਂ ਨੂੰ ਦੱਸਿਓ ਪੰਜਾਬ ਕਿਹਨੂੰ ਕਹਿੰਦੇ ਆ ਉਹਨਾਂ ਦਾ ਗਾਣਾ ਵੀ ਸੀ ਕਿ ਇੱਕ ਜੇ ਅਸੀਂ ਇਸ ਕੰਟਰੀ 'ਚ ਰਹਿੰਦੇ ਹਾਂ ਸਾਡੇ ਬੱਚੇ ਲਿਖਣੀ ਤਾਂ ਬੋਲਣੀ ਜ਼ਰੂਰ ਹੋਣੀ ਚਾਹੀਦੀ ਹੈ ਪੰਜਾਬੀ ਬਿਲਕੁਲ ਠੀਕ ਕਿਉਂਕਿ ਦਿਸ ਇਜ਼ ਅ ਸੈਕਿੰਡ ਜਨਰੇਸ਼ਨ ਇਨ ਯੂਨਾਈਟਿਡ ਸਟੇਟ ਅਤੇ ਸਾਨੂੰ ਲੋੜ ਆ ਬੱਚਿਆਂ ਨੂੰ ਪੰਜਾਬੀ ਕਿਉਂਕਿ ਕੱਲ੍ਹ ਉਹਨਾਂ ਨੇ ਗਾਂਹ ਜਾਣਾ ਪੋਲੀਟਿਸ਼ਨ 'ਚ ਜਾਣਾ ਵਾ ਅੱਗੇ ਵੱਧ ਰਹੇ ਨੇ ਸੋ ਇਸ ਲਈ ਸਾਡੇ ਬੱਚਿਆਂ ਨੂੰ ਪੰਜਾਬੀ ਸਾਡਾ ਸੱਭਿਆਚਾਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਕਿੱਥੋਂ ਚੱਲੇ ਕਿੱਥੋਂ ਤੁਰੇ ਕਿਉਂਕਿ ਇੱਕ ਇਨਸਾਨ ਹੁਣ ਜਿਹੜਾ ਵਾ ਆਪਣਾ ਕੰਮ ਕਰਦਾ ਉਹਦਾ ਕੰਮ ਆ ਇੰਡੀਆ ਤੋਂ ਚੱਲਿਆ ਉਹ ਚੱਲਿਆ ਕਿਸੇ ਹੋਰ ਲਈ ਸੀ ਇੱਥੇ ਜੇ ਮੈਂ ਅੱਜ ਕੁਛ ਹੋਰ ਜੀ ਰੋਜ਼ ਡੈਸਟੀਨੀ ਚੇਂਜ ਹੋ ਜਾਂਦੀ ਕਿਉਂਕਿ ਸੋਚ ਕੁਛ ਹੋ ਜਾਂਦੀ ਬਿਲਕੁਲ ਠੀਕ ਹੈ ਟੋਟਲੀ ਤੁਸੀਂ ਉੱਥੋਂ ਉਤਰਦੇ ਹੋ ਕਿ ਹਾਂ ਜੀ ਇੱਕ ਬੰਦਾ ਸ਼ਹਿਰੀ ਜੀ ਗਏ ਨੇ ਉਹ ਵਧੀਆ ਗੱਡੀ 'ਚ ਉਤਰੇ ਨੇ ਉੱਥੇ ਉਹਨੇ ਦੂਜੇ ਉੱਥੇ ਹੋਰ ਕੁੜੀ ਉਹਦੀ ਸਹੇਲੀਆਂ ਨੇ ਕਹਿਣਾ ਵੀ ਓਕੇ ਮੈਂ ਵੀ ਜਾਣਾ ਮੈਂ ਵੀ ਆਉਣਾ ਪਰ ਉਹਨੂੰ ਇੰਨਾ ਨਹੀਂ ਪਤਾ ਕਿ ਵੀ ਅਮੈਰੀਕਾ ਜਾਣਾ ਔਖਾ ਜੀ ਉੱਥੇ ਜਾ ਕੇ ਸਟਰਗਲ ਕਰਨਾ ਸ਼ਹਿਰੀ ਬਣਨਾ ਕਿੰਨਾ ਔਖਾ ਵਾ ਉਹ ਕਿਉਂਕਿ ਆ ਟੇਬਲ ਤੇ ਐਗਜ਼ਾਮਪਲ ਦੇ ਦਿੱਤਾ ਇਹਨਾਂ ਨੇ ਚਲੋ ਇੱਥੇ ਗੱਲ ਮੁਕਾਉਂਦੇ ਨਹੀਂ ਤਾਂ ਫਿਰ ਲੱਗੇਗਾ ਕਿ ਪਤਾ ਨਹੀਂ ਕੋਈ ਆਪਸ 'ਚ ਇਹਨਾਂ ਨੇ ਇੱਕ ਦੂਜੇ ਨੂੰ ਪ੍ਰਮੋਟ ਕਰਨਾ ਹੈਗਾ ਜਲਸਾ ਬਹੁਤ ਵਧੀਆ ਗੱਲਾਂ ਬਾਤਾਂ ਹੋ ਰਹੀਆਂ ਨੇ ਆਪਾਂ ਵਾਰਿਸ ਜੀ ਦੇ ਗਾਣੇ ਦੀ ਗੱਲ ਕਰ ਰਹੇ ਸੀ ਮਨਮੋਹਨ ਵਾਰਿਸ ਜੀ ਦੀ ਜੀ ਨਹੀਂ ਚਲਾ ਸਕਦੇ ਚਲਾਵਾਂਗੇ ਪਰ ਬ੍ਰੇਕ ਤੋਂ ਬਾਅਦ ਅੱਛਾ मैच अच्छी रही ये क्या आज खाने में राइस हमारी हेल्थ की कोई फिक्र ही नहीं फिक्र है इसीलिए राइस नहीं लक्ष्मी ब्राउन बासमती राइस है लक्ष्मी ब्राउन बासमती राइस हाँ पापा ये देखिए इसे खाने के कितने सारे हेल्थ बेनिफिट्स हैं लक्ष्मी ब्राउन बासमती राइस है डाइजेशन के लिए आसान इसमें कोलेस्ट्रॉल नहीं टाइप 2 डायबिटीज के लिए हेल्दी है और पता है इसमें हाई प्रोटीन कंटेंट विटामिन बी और हाई फाइबर भी है ये है आपके सेहत का सिक्सम मैं भी हफ्ते में 3 या 4 बार खाती हूँ और अब हम भी लक्ष्मी ब्राउन बासमती राइस स्वाद भी सेहत भी हाथों की अपनी दास्तां होती है कभी सृष्टि तो कभी विनाश ये देखती है कभी ये सहारा तो कभी विश्वास सदियों से ये खिलाए पीढ़ियों को निवाला और हर निवाले में हो शक्ति भोग आटा जब हाथों से खिलानी है 2 वक्त की रोटी तो वो जरूर हो शक्ति भोग आटे से बनी अपने देश का नंबर 1 आटा वी साइंस जो कर दे हन पूरी तुहाडी हर तरह दी प्रिंटिंग नीड जिवें साइंस बैनर्स अवार्ड टी शर्ट एंड मेनी मोर नाल ही डिजाइन किए जाते हैं कस्टम बिजनेस कार्ड ए करते हैं फ्लैग्स से साइंस की शिपिंग ऑल 48 स्टेट्स विच होर जानकारी लिए कॉल करो
Plasma Records and Rajveer Entertainment present Three Brothers, Three Stars, One Great Show, Punjabi Virsa 2014, USA, April 11th, Milwaukee, April 12th, New Jersey, April 13th, New York, April 19th, Plano, Texas, April 26th, Michigan. For more info, call 718-610-9799, 310-691-9218, Punjabi Virsa 2014, USA. एब्सोल्युटली सो मिक्की जी ने पूछा सानू बहुत वधिया सवाल मिक्की जी एक बार फिर सवाल पूछ दियो क्योंकि तुसी बन सकते हो साडे कॉलर खास कॉलर और जीत सकते हो वो स्पेशल गिफ्ट जिसका कि मौका जिस दे नाल मिलेगा इन्हां सिंगर्स दे नाल बैठ के रूबरू होन दा और डिनर करन दा सो की सवाल पूछा सी मिक्की जी पूछ लो एक बार फिर मैं क्या सी कि तुसी इहदे विच कितना इस गल नाल सहमत होंदे हो कि रब ने गला बड़ा सोच समझ के दिमाग और दिल दे विचकार बनाया है ताकि तुसी दिमाग नाल सुथरा और सुच्चा और दिल नाल अच्छा और रागा वाला गा सको ब्यूटीफुल वेरी नाइस वेरी नाइस मिक्की जी पहला भी ब्रेक च भी गल हुई है जी कि तुसी बहुत ही मतलब पुछिया नहीं तो आम तौर ते हुंदे आ कि जी की होया सी कदों नहीं मिक्की जी दी एक सिफत हैगी है मिक्की जी ने गल एकदम बैलेंस्ड गल करनी है कोई ऐ नहीं कि कोई मतलब आउट ऑफ द ट्रैक है कि है मैं लिटरेरी है इस वास्ते मैं लेखिका हूं इस वास्ते शायद हाँ, थोड़ा जहर हाँ, है नहीं मिक्की जी एज अ पर्सन भी मैं मिली हूं थानू यू आर वेरी वेरी नाइस पर्सन हां जी तो हड्डे जेड़ा सवाल है बहुत ही बढ़िया लगया दिल नु खुशी हुई तुसी ये गल पूछी पर जेड़ी वारस पाजी ने कमल ने संतार पाजी उन्होंने शेयर की है या गाया वा उन्होंने हमेशा ही एक सच्चा सच्चा मैसेज दिता क्योंकि वो मैसेज नु और मिक्की जी दी गल टुकदी है हां जी हां जी इना तिना भरावा ते मिक्की जी की ख्याल है तुहाडा हां बहुत अच्छा गाना है उदास मान तो बाद ए नेक्स्ट वारिस ने साडी पंजाबी कल्चर वाकई थैंक यू तो सी इना मान दिता साडी टीम नु जी रियली अप्रिशिएट कर थैंक यू मिक्की जी काम कर रहे हो कीप अप द गुड वर्क थैंक यू गानिया दी गल हो रही है सुनवा दईए दर्शकां नु वारिस जी दा जेड़ा गीत हैगा
ਹੈ ਬੰਜੀ ਹਾਂਜੀ ਹਾਂਜੀ ਸ਼ੇਰੀ ਜੀ ਮੈਂ ਜਾਲ ਜੀ ਨੂੰ ਕੁਝ ਪੁੱਛ ਸਕਦੀ ਹਾਂ ਜੇ ਸਾਡੀ ਉਹ ਮਦਦ ਕਰ ਸਕਾਂ ਹਾਂਜੀ ਰਮਨ ਜੀ ਹਾਂਜੀ ਜ਼ਰੂਰ ਹਾਂਜੀ ਜਾਲ ਜੀ ਮੇਰਾ ਬੇਟਾ 18 ਸਾਲ ਦਾ ਉਹ ਰੈਪ ਕਰਦਾ ਆਪ ਹੀ ਲਿਖਦਾ ਤੇ ਰੈਪ ਬਹੁਤ ਵਧੀਆ ਕਰਦਾ ਸਾਡਾ ਨਾ ਕਿਸੇ ਸਿੰਗਰ ਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ ਤੇ ਜੇ ਤੁਹਾਡੇ ਕੋਲ ਕੋਈ ਸਿੰਗਰ ਤੁਹਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਨੇ ਜੇ ਤੁਸੀਂ ਇਸ ਵਿੱਚ ਸਾਡੀ ਮਦਦ ਕਰ ਸਕੋ ਜ਼ਰੂਰ ਜੀ ਤੁਸੀਂ ਫੋਨ ਨੰਬਰ ਮੇਰਾ ਟੀਵੀ ਤੇ ਆਉਂਦਾ ਫੋਨ ਨੰਬਰ ਲਿਖ ਲਓ ਰਮਨ ਭੈਣ ਜੀ ਹਾਂਜੀ ਹਾਂਜੀ ਜੀ ਪਲੀਜ਼ ਮੈਨੂੰ ਫੋਨ ਨੰਬਰ ਸ਼ੋ ਕਰਿਓ ਨਾ ਆਪਣੀ ਸਕਰੀਨ ਤੇ ਪਲੀਜ਼ ਹਾਂਜੀ ਗਾਇਸ ਪਲੀਜ਼ ਕਰ ਦਿਓ ਆ ਰਿਹਾ ਜੀ ਹਾਂਜੀ ਨੰਬਰ ਆ ਰਿਹਾ ਸਕਰੀਨ ਨੰਬਰ ਤੁਹਾਨੂੰ ਬੋਲ ਕੇ ਦੱਸ ਦਿੰਦੇ 718-610 ਹਾਂਜੀ 718-610-9799 ਓਕੇ ਜੀ ਓਕੇ ਥੈਂਕ ਯੂ ਠੀਕ ਹੈ ਮੈਂ ਹੁਣੇ ਸਨੀ ਵੀਰ ਜੀ ਨਾਲ ਗੱਲ ਕਰਕੇ ਹਟੀ ਸੀ ਤੇ ਉਹਨਾਂ ਨੇ ਬੋਲਿਆ ਤੁਸੀਂ ਵੀ ਜੋਹਲ ਜੀ ਨਾਲ ਗੱਲ ਕਰੋ ਆਪਣਾ ਸ਼ੋ ਹੈਗਾ ਆਪਣਾ ਪ੍ਰੋਗਰਾਮ ਹੈਗਾ ਹੁਣ ਰਮਨ ਜੀ ਦੇ ਨਾਲ ਗੱਲ ਹੋਈ ਨਿੱਕੀ ਜੀ ਦੇ ਨਾਲ ਗੱਲ ਹੋਈ ਜੀ ਸਤਿ ਸ਼੍ਰੀ ਅਕਾਲ ਹੈਲੋ ਹਾਂਜੀ ਕੌਣ ਗੱਲ ਕਰ ਰਹੇ ਹੋ ਹਾਂਜੀ ਅਸੀਂ ਤੁਹਾਡੇ ਸਰੋਤੇ ਗੱਲ ਕਰ ਰਹੇ ਹਾਂ ਜੀ ਸੱਚੇ ਜਾਈਏ ਜੀ ਸਰੋਤਿਆਂ ਦੇ ਵਾਰੀ ਵਾਰੀ ਜਾਈਏ ਹਾਂਜੀ ਜੀ ਕੀ ਹਾਲ ਹੈ ਜੀ ਬਿਲਕੁਲ ਠੀਕ ਠਾਕ ਜੀ ਹਾਂਜੀ ਤੁਸੀਂ ਕੌਣ ਬੋਲਦੇ ਜੀ ਤੁਸੀਂ ਕਿਹਨਾਂ ਦੇ ਨਾਲ ਗੱਲ ਕਰਨੀ ਹੈ ਫਿਲਹਾਲ ਮੈਂ ਸ਼ੈਰੀ ਦਿੱਤਾ ਬੋਲ ਰਹੀ ਹਾਂ ਔਰ ਲਖਵੀਰ ਜੋਲ ਜੀ ਮੇਰੇ ਨਾਲ ਹੈਗੇ ਆ ਹਾਂਜੀ ਹਾਂਜੀ ਤੁਹਾਡਾ ਸ਼ੋਅ ਹੀ ਦੇਖ ਰਹੀ ਸੀ ਨਾ ਜੀ ਸਤਿ ਸ਼੍ਰੀ ਅਕਾਲ ਸ਼ੈਰੀ ਦਿੱਤਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂਜੀ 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 ਮੈਂ ਅੱਜ ਪਹਿਲੀ ਵਾਰੀ ਤੁਹਾਨੂੰ ਕਾਲ ਕੀਤੀ ਆ ਬਹੁਤ ਸ਼ੁਕਰੀਆ ਉਸ ਬਾਰੇ ਉਹਨਾਂ ਇਹਨਾਂ ਬ੍ਰਦਰਾਂ ਬਾਰੇ ਗੱਲ ਹੋ ਰਹੀ ਹੈ ਨਾ ਹਾਂਜੀ ਬਿਲਕੁਲ ਉਹਨਾਂ ਬਾਰੇ ਉਹਨਾਂ ਦੇ ਸ਼ੋਜ਼ ਬਾਰੇ ਟਿਕਟਾਂ ਬਾਰੇ ਜੋਲ ਸਾਹਿਬ ਖੁਦ ਆਏ ਨੇ ਗੱਲ ਦੱਸ ਰਹੇ ਹਾਂਜੀ ਹਾਂਜੀ ਮੇਰੇ ਉਹ ਫੇਵਰਟ ਸਿੰਗਰ ਨੇ ਮਨਮੋਹਨ ਵਾਰਿਸ ਜੀ ਹਾਂਜੀ ਮੈਂ ਉਹਨਾਂ ਨੂੰ ਬਹੁਤ ਬਹੁਤ ਵਧੀਆ ਮਤਲਬ ਬਹੁਤ ਉਹਨਾਂ ਦੀ ਮਤਲਬ ਕਿ ਉਹ ਮੇਰੇ ਫੇਵਰਟ ਨੇ ਰਿਤੂ ਜੀ ਹੈਗੇ ਉਹਨਾਂ ਨੂੰ ਕਾਲ ਕਰ ਲੋ ਤੇ ਤੁਸੀਂ ਮੈਨੂੰ ਵੀ ਕਾਲ ਨੰਬਰ ਵੀ ਨੋਟ ਕਰ ਲਿਆ ਹਾਂਜੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਤੇ ਜਦੋਂ ਗੱਲ ਜੀ ਬਹੁਤ ਬਹੁਤ ਵਧੀਆ ਤਾਂ ਬਹੁਤ ਖੁਸ਼ੀ ਹੁੰਦੀ ਹੈ ਇੱਕ ਪੰਜਾਬੀ ਵਿਰਸਾ ਤੁਸੀਂ ਲੈ ਕੇ ਆਏ ਤੁਸੀਂ ਆਓ ਬੱਚਿਆਂ ਨੂੰ ਲੈ ਕੇ ਤੇ ਇੰਜੋਏ ਕਰਿਓ ਮੇਲਾ ਥੈਂਕ ਯੂ ਜੀ ਥੈਂਕ ਯੂ ਤੁਹਾਡਾ ਜੀ ਥੈਂਕ ਯੂ ਸੋ ਮਚ ਜਦੋਂ ਵੀ ਕਾਲ ਕਰਨੀ ਆ ਤਾਂ ਫੋਨ ਤੇ ਗੱਲ ਕਰਿਓ ਤੁਸੀਂ ਆਪਣੀ ਫੋਟੋ ਨਾ ਦੇਖਿਓ ਕਿਉਂਕਿ ਤੁਸੀਂ ਕਨਫਿਊਜ਼ ਹੋ ਰਹੇ ਸੀ ਟੀਵੀ ਨਾਲ ਤੇ ਆਪਣੇ ਫੋਨ ਨਾਲ ਦੈਟਸ ਵਾਈ ਯੂ ਕਿਡਨ ਹਾਂਜੀ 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 ਮੈਂ ਨਾਲੇ ਸ਼ੋਅ ਵੀ ਦੇਖ ਰਹੀ ਸੀ ਵੀ ਜਦੋਂ ਵੀ ਕਰ ਰਹੀ ਸੀ ਵਾਕਈ ਬੰਦਾ ਕਨਫਿਊਜ਼ ਹੋ ਜਾਂਦਾ ਹਾਂ ਤੁਸੀਂ ਉੱਧਰ ਦੇਖ ਦਿਓ ਕਿ ਮੇਰੀ ਆਵਾਜ਼ ਪਹੁੰਚੀ ਕਿ ਨਹੀਂ ਪਹੁੰਚੀ ਮੈਂ ਹਮੇਸ਼ਾ ਕਹਿੰਦੀ ਆ ਕੋਈ ਗੱਲ ਨਹੀਂ ਹਮੇਸ਼ਾ ਹੀ ਜਦੋਂ ਵੀ ਗੱਲ ਕਰਨੀ ਆ ਤਾਂ ਟਰਨ ਕਰ ਲਓ ਬਾਅਦ ਚ ਰਿਕਾਰਡ ਕਰ ਲਿਓ ਅੱਜ ਕੱਲ ਦਾ ਡੀਵੀਆਰ ਹੈਗਾ ਤੁਸੀਂ ਪਲੇ ਬੈਕ ਕਰ ਸਕਦੇ ਨੂੰ ਚੱਲਦੇ ਨੂੰ ਰਿਵਰਸ ਕਰ ਸਕਦੇ ਹੋ ਐਵਰੀਬਾਡੀ ਹੈਜ਼ ਡੀਵੀਆਰ ਸੋ ਗੱਲ ਕਰੋ ਥੈਂਕ ਯੂ ਬੈਨ ਜੀ ਥੈਂਕ ਯੂ ਸੋ ਮੱਚ ਇਹ ਮਿੰਟ ਮਿੰਟ ਬਾਅਦ ਜਿਹੜਾ ਤੁਸੀਂ ਬ੍ਰੇਕ ਦਾ ਸਾਈਨ ਲੈ ਕੇ ਮੇਰੇ ਸਾਹਮਣੇ ਆ ਜਾਂਦੇ ਹੋ ਨਾ ਇਹ ਮੈਨੂੰ ਥੋੜਾ ਜਿਹਾ ਮਤਲਬ ਮੁਸ਼ਕਲ ਹੋ ਜਾਂਦਾ ਹੈ ਗੱਲਬਾਤ ਨੂੰ ਤੋੜ ਦਿੰਦੇ ਉਹਨਾਂ ਨਾਲ ਕਿਉਂਕਿ ਸਰੋਤਿਆਂ ਵਿੱਚ ਵੀ ਰੱਬ ਵਸਦਾ ਐਬਸੋਲੂਟਲੀ ਪਰ ਚਲੋ ਜੀ ਕੋਈ ਗੱਲ ਨਹੀਂ ਜਿਸ ਤਰ੍ਹਾਂ ਟਾਈਮ ਚੱਲਦਾ ਜਾਏਗਾ ਬ੍ਰੇਕਾਂ ਵੀ ਆਉਂਦੀਆਂ ਜਾਣਗੀਆਂ ਤੁਸੀਂ ਵੀ ਥੋੜਾ ਚਾਹ ਪਾਣੀ ਦਾ ਬ੍ਰੇਕ ਲੈ ਲਓ ਮਿਲਦੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ For all your legal matters, including immigration, bankruptcy and credit card problems, divorce and family law, landlord and tenant matters, criminal and personal injury, call Gahee and Associates for a free initial personal consultation at 718-263-5999. Jab koi baat bigad jaye, jab koi mushkil aa jaye, tab hum aapka saath denge. Anytime you have a complex immigration matter, remember, main hoon na. ਕਬੱਡੀ ਫੈਡਰੇਸ਼ਨ USA ਵੱਲੋਂ ਕਬੱਡੀ ਸੀਜ਼ਨ 2014 ਇਹ ਕਬੱਡੀ ਸੀਜ਼ਨ ਸਮਰਪਿਤ ਹੈ ਸ਼ਹੀਦ ਭਗਤ ਸਿੰਘ ਜੀ ਦੀ ਕੁਰਬਾਨੀ ਨੂੰ ਮੁੜ ਕੇ ਆ ਜਾ ਵੀਰ ਆਵੇ ਅਰਦਾਸ ਅਹੀਨਤ ਕਰਦਾ
शहीद भगत सिंह स्पोर्ट्स क्लब फिरचनो कैलिफोर्निया, शहीद उधम सिंह स्पोर्ट्स क्लब सिल्मा कैलिफोर्निया। समूह कबड्डी खेड प्रेमिया, समूह कबड्डी क्लब व समूह जत्थेबंदियां ते सारियां ही सियासी पार्टियां दे सहयोग नाल इंटरनेशनल कबड्डी कप 2014 सनीसाइड हाई स्कूल फिरचनो कैलिफोर्निया दी खुल्लियां ग्राउंडां च दिन एतवार मिति 6 अप्रैल 2014 नूं करवाया जा रहा है। स्पोर्ट्स प्रेमिया ने कबड्डी मैचा दे नाल नाल दो रोजा वालीबाल बास्केटबॉल फुटबॉल दे मैच भी होंगे। मैचा दी कमेंट्री करने लई पहुंच रहे ने प्रोफेसर मक्कन सिंह हकीमपुरी अते स्टेज संचालन करेंगे बीबी आशा शर्मा जी। गुरु दा लंगर अटूट वर्तेगा, सिक्योरिटी दा खास प्रबंध होवेगा, बीबियां बच्चियां दे बैठन लई खास प्रबंध कीते जाणगे। समुची कमेटी वल्लों सारे ही खेड प्रेमिया अगे बेनती है कि कोई भी व्यक्ति शराब पी के स्कूल दी ग्राउंड अंदर दाखल ना होवे। पहुंचन लई पता है Sunnyside High School, Virgino, 1019 South Beach Avenue, Fresno, California. इस अंतरराष्ट्रीय कबड्डी कप 2014 का सीधा प्रसारण देखोगे सिर्फ कैट पंजाबी उते। और जानकारी लिए हेटी के नंबर उते कॉल करो। स्वागत करता कैलिफोर्निया कबड्डी फेडरेशन यूएसए। ਪੰਜਾਬੀ ਭਰਾਵਾਂ ਦਾ ਟਰੱਕ ਡਰਾਈਵਿੰਗ ਸਕੂਲ ਮੋਡੈਸਟੋ ਕੈਲੀਫੋਰਨੀਆ ਵਿੱਚ ਲਾਇਸੈਂਸ 100% ਗਾਰੰਟੀ, ਰਿਹਾਇਸ਼ ਅਤੇ ਏਅਰਪੋਰਟ ਤੋਂ ਪਿਕਅਪ ਫ੍ਰੀ। ਕਾਲ ਕਰੋ ਅਵਤਾਰ ਸਿੰਘ ਚੱਠਾ ਨੂੰ 209-404-8480। ਨਾਮ ਹੈ ਤੁਹਾਡਾ? ਹਾਂਜੀ, ਮੇਰਾ ਨਾਮ ਮਨਜੀਤ ਆ ਜੀ। ਮਨਜੀਤ ਜੀ, ਹਾਂਜੀ। ਤੇ ਬਾਕੀ ਤੁਹਾਡਾ ਸ਼ੋਅ ਮੈਨੂੰ ਬਹੁਤ ਪਸੰਦ ਆ, ਕਿਉਂਕਿ ਤੁਸੀਂ ਹਰ ਵਾਰੀ ਘਰ ਬੈਠੇ ਸਾਨੂੰ ਕੁਛ ਨਾ ਕੁਛ ਨਵਾਂ ਦਿਖਾਉਂਦੇ, ਨਵਾਂ ਮਿਲਣ ਦਾ ਜਨਕੇ ਸਾਰਿਆਂ ਨਾਲ ਮਿਲਣਾ ਮੁੱਕ। ਬਾਕੀ ਅੱਜ ਤਾਂ ਮੈਂ ਜ਼ਿਆਦਾ ਖੁਸ਼ ਹਾਂ ਕਿਉਂਕਿ ਮੈਂ ਲਕੀ ਰੋਲ ਦੀ ਬਹੁਤ ਜ਼ਿਆਦਾ ਫੈਨ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਥੈਂਕ ਯੂ ਜੀ, ਥੈਂਕ ਯੂ। ਸੁਣ ਰਹੇ ਗਲਤੀ ਕਿਉਂ ਹੋਏਗੀ? ਠੀਕ ਹੈ, ਬਾਕੀ ਇਨਸਾਨ ਹੈਗੇ ਆ, ਕੋਈ ਪਰਫੈਕਟ ਨਹੀਂ ਹੁੰਦਾ। ਹਾਂਜੀ, ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਇਹਨਾਂ ਨੂੰ ਕਿ ਇਸ ਸਾਲ ਜਿਹੜਾ ਸ਼ੋਅ ਕਰਵਾ ਰਹੇ ਹੈਗੇ ਆ ਵਿਰਸਾ 2014 ਪੰਜਾਬੀ ਵਿਰਸਾ, ਉਸ ਦੇ ਵਿੱਚ ਤੁਸੀਂ ਕੀ ਪਾਲਦੇ ਹੋ? ਹਾਂਜੀ, ਕਿਆ 14 April ਅਸੀਂ ਉਹ ਤਾਂ ਪਹੁੰਚਾਂਗੇ। ਠੀਕ ਹੈ, ਹਾਂਜੀ, ਪਲੀਜ਼ ਪਲੀਜ਼ ਜੀ। ਤੇ ਬਾਕੀ ਮੈਂ ਇਹ ਕਹਿੰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਵੱਖੇ ਏਦਾਂ ਹੀ ਸਾਰਿਆਂ ਦੀ ਸੇਵਾ ਕਰਦੇ ਰਹਿਣ। ਥੈਂਕ ਯੂ, ਸੋ ਸਵੀਟ ਆਫ ਯੂ। ਪਿਆਰ ਆ ਸਾਰਿਆਂ ਦਾ, ਕੋਸ਼ਿਸ਼ ਕਰੀਦੇ ਹਮੇਸ਼ਾ ਹੀ ਕਿ ਵੀ ਵਧੀਆ ਤੋਂ ਵਧੀਆ ਕੰਮ ਕਰੀਏ, ਜੇ ਤੁਸੀਂ ਇੰਨਾ ਪਿਆਰ ਦੀ। ਥੈਂਕ ਯੂ ਜੀ ਸੋ ਮਚ। ਥੈਂਕ ਯੂ ਜੀ, ਥੈਂਕ ਯੂ। ਓਕੇ ਜੀ, ਗੋਡ ਬਲੈਸ ਯੂ। ਲਓ ਜੀ, ਜਲਸਾ ਲਾਈਵ ਪ੍ਰੋਗਰਾਮ ਤੇ ਤੁਹਾਨੂੰ ਮਿਲ ਰਹੀਆਂ ਨੇ ਮੁਬਾਰਕਾਂ। ਥੈਂਕ ਯੂ ਜੀ, ਥੈਂਕ ਯੂ। ਤੁਹਾਡਾ ਤੇ ਗਿੱਤ ਪੰਜਾਬੀ ਦਾ ਕਿ ਤੁਸੀਂ ਇੰਨੇ ਚੰਗੇ ਚੰਗੇ ਸਰੋਤਿਆਂ ਨਾਲ ਮਿਲਾ ਦਿੰਦੇ ਹੋ, ਤੇ ਅੱਜ ਫਿਰ ਰੋਟੀ ਦੀ ਭੁੱਖ ਤਾਂ ਖਤਮ ਕਰਤੀ ਇਹਨਾਂ ਨੇ, ਇੰਨਾ ਪਿਆਰ ਦੇ ਕੇ। ਇਹ ਅੱਜ ਹੀ ਪਤਲੇ ਹੋ ਜਾਣਾ ਚਾਹੁੰਦੇ ਹੈਗੇ ਆ ਇੱਕਦਮ। ਦੇਖੋ ਜੀ, ਲੋਕ ਮੈਂ ਮਤਲਬ ਐਕਸਰਸਾਈਜ਼ ਕਰਦੇ ਆ ਨਾ ਸਾਰੇ ਜਣੇ, ਤੇ ਜੇ ਇੰਨਾ ਪਿਆਰ ਮਿਲਦਾ ਫੁੱਲਦੇ ਆ। ਔਰ ਸਿੰਗਰਸ ਦਾ ਔਰ ਪਰਫਾਰਮਰ ਜਿਹੜੇ ਹੈਗੇ ਆ, ਕਲਾਕਾਰ ਹੈਗੇ ਆ, ਆਰਟਿਸਟ ਨੇ, ਹਾਂਜੀ, ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ ਕਿ ਜਦੋਂ ਤੁਸੀਂ ਸਾਰੇ ਆਪਣੀਆਂ ਤਾੜੀਆਂ ਦੇ ਨਾਲ ਆਪਣੀ ਇੱਕ ਬੁਲੰਦ ਉਹ ਜਿਹੜੇ ਹੁੰਦੇ ਨਾ ਵੀ ਉਹਨਾਂ ਨੂੰ ਤੁਸੀਂ ਹੱਲਾਸ਼ੇਰੀ ਦੇ ਰਹੇ ਹੋ ਔਰ ਤੁਸੀਂ ਉਹਨਾਂ ਨੂੰ ਡਿਮਾਂਡ ਕਰ ਰਹੇ ਹੋ ਉਹ ਵਾਲਾ ਗਾਣਾ ਸੁਣਾਓ, ਤੇ ਉਹ ਸਿੰਗਰਸ ਕਿੰਨੇ ਫੁੱਲ ਕੇ ਕੁੱਪਾ ਹੋ ਜਾਂਦੇ ਹੋਣੇ ਆ ਕਿ ਵਾਹ। ਨਹੀਂ, ਉਹ ਇੱਕ ਜਦੋਂ ਉਹ ਸਟੇਜ ਹੁੰਦੀ ਹੈ ਨਾ, ਸਟੇਜ ਦੇ ਵਿੱਚ ਤੁਸੀਂ ਦੇਖੋਗੇ ਜਿਸ ਸਿੰਗਰ ਨੂੰ ਗਾਉਣਾ ਹੁੰਦਾ ਨਾ, ਉਹ ਗਾਉਂਦਾ ਉਸ ਮਾਲਕ ਦੀ ਰਜ਼ਾ ਨਾਲ, ਉਹਦੇ ਨਾਲ ਧਿਆਨ ਜੋੜਨ ਦੀ ਕੋਸ਼ਿਸ਼ ਕਰਦਾ ਤੁਸੀਂ। ਜਦੋਂ ਫਿਰ ਇਹ ਹੁੰਦੀ ਹੈ ਕਿ ਵੀ ਜਦੋਂ ਪੰਜਾਬੀ ਵਿਰਸਾ ਚੱਲਦਾ ਵਾ, ਜੇ ਤੁਸੀਂ ਕਹਿ ਦਿਓ ਕਿ ਵੀ ਕੋਈ ਲੋਕ ਉੱਥੇ ਬੋਲ ਜੂਗਾ ਜਾਂ ਰੌਲਾ ਪਾਲੂਗਾ, ਉਹ ਸਾਊਂਡ ਬੰਦ ਕਰ ਲੈਂਦੇ ਆ, ਉਹ ਕਹਿੰਦੇ ਵੀ ਨਹੀਂ, ਆਹ ਜਿਹੜੇ ਬੈਠੇ ਨੇ ਇਹਨਾਂ ਨੇ ਸਾਨੂੰ ਖਰੀਦਿਆ ਹੋਇਆ, ਅੱਜ ਅਸੀਂ ਔਰ ਸਾਨੂੰ ਇਹਨਾਂ ਨਾਲ ਅਤੇ ਉਸ ਮਾਲਕ ਨਾਲ ਹੋ ਲੈਣ ਦਿਓ ਸਿੱਧੇ। ਸੋ ਫਿਰ ਵਾਰਸ ਭਰਾਵਾਂ ਦਾ ਹੁੰਦਾ ਕਿ ਵੀ ਨਾ ਇਹ ਸਿਟੀ ਵੱਜਣ ਦਿੰਦੇ ਹਨਾ ਹਾਲ 'ਚ, ਅਤੇ ਨਾ ਰੌਲਾ ਰੱਪਾ, ਅਤੇ ਫਿਰ ਇਹ ਮਸਤੀ 'ਚ ਨੱਚਦਾ ਕਮਲ ਭਾਜੀ ਵੀ, ਸੰਕਾਰ ਵੀ, ਅਤੇ ਵਾਰਸ ਭਾਜੀ ਦਾ ਫਿਰ ਬਿਲਕੁਲ ਠੀਕ ਹੈ।
ਅਸੀਂ ਕਿਸੇ ਦਿਨ ਵੀ ਆਵਾਂਗੇ ਤੇ ਲਾਈਵ ਕਰਾਂਗੇ ਗੈਟ ਪੰਜਾਬੀ ਦੇ ਸਾਰੇ ਸੋਰਸ ਤੇ ਔਰ ਜਲ ਸਾਹਿਬ ਹੁਣੇ ਹੀ ਲਾਈਵ ਪ੍ਰੋਗਰਾਮ ਤੇ ਹੀ ਦੱਸ ਦਿੱਤਾ ਜਾਏ ਕਿ ਸਾਨੂੰ ਕੀ ਡਿਸਕਾਊਂਟ ਹੈ ਔਰ ਸਾਡੀਆਂ ਕੀ ਟਿਕਟਾਂ ਨੇ ਸੋ ਬਾਅਦ ਦੇ ਵਿੱਚ ਸਾਨੂੰ ਮੌਕਾ ਨਹੀਂ ਦਿੱਤਾ ਜਾਏਗਾ ਮਿਲੇਗਾ ਵੀ ਨਹੀਂ ਐਨੀਵੇ ਜਿਹੜੀ ਡਿਸਕਾਊਂਟ ਵਾਲੀ ਗੱਲ ਆ ਉਹ ਆਪਣਾ ਵਿਚਾਰ ਨੇ ਲੋੜ ਤੋਂ ਵੱਧ ਕੀਤਾ ਹੋਇਆ ਵਾ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜਿਹੜੇ ਵੀ ਇਹ ਨਹੀਂ ਮੇਰਾ ਸ਼ੋਅ ਆ ਕਿਸੇ ਵੀ ਸ਼ੋਅ ਨੂੰ ਜੋ ਵੀ ਮਤਲਬ ਸਪੋਰਟ ਕਰਦਾ ਰੱਬ ਉਹਨਾਂ ਦੀ ਪੈਸਾ ਕਮਾ ਲੈਣਾ ਤੇ ਪੈਸੇ ਨੂੰ ਖਰਚਣਾ ਕਿਸੇ ਕਿਸੇ ਨੂੰ ਹੁੰਦਾ ਵਾ ਔਰ ਉਹ ਪੈਸਾ ਕਮਾ ਕੇ ਲੋਕਾਂ ਨੂੰ ਰਾਜ਼ੀ ਰੱਖਣਾ ਹਾਂਜੀ ਉਹ ਲੋਕਾਂ 'ਚ ਵਿਚਰਦੇ ਨੇ ਉਹ ਲੋਕਾਂ 'ਚ ਵਿਚਰਦੇ ਨੇ ਉਹ ਕਹਿੰਦੇ ਵੀ ਚਲੋ ਸਾਡੇ ਜ਼ਰੀਏ ਕਿਉਂਕਿ ਉਸ ਕਿਸੇ ਬੰਦੇ ਨੇ ਅਰਦਾਸ ਕੀਤੀ ਸੀ ਕਿ ਵੀ ਮੈਂ ਕੁਛ ਲੈ ਲਵਾਂ ਰੱਬਾ ਤੇਤੋਂ ਉਹ ਕਹਿੰਦਾ ਵੀ ਰੱਬ ਤਾਂ ਉਹ ਆ ਕਿ ਵੀ ਤੈਨੂੰ ਵੰਡਣ ਲਾ ਦੂਗਾ ਸੋ ਜਦੋਂ ਮਾਲਕ ਮਿਹਰ ਕਰ ਦਿੰਦਾ ਤਾਂ ਤੁਸੀਂ ਉਹ ਵੋਚਰ ਜਿਹੜੇ ਉਹ ਤੁਹਾਨੂੰ ਦੇ ਦਿੰਦਾ ਤੁਸੀਂ ਗਾਹ ਸਾਈਨ ਕਰਕੇ ਦੇਣ ਲੱਗ ਜਾਂਦੇ ਹੋ ਸੋ ਮਾਲਕ ਦੀ ਮਿਹਰ ਹੁੰਦੀ ਹੈ ਇਨਸਾਨ ਦੇ ਚੰਗੇ ਹੈਰੀ ਭਾਜੀ ਅਪੋਲੋ ਪ੍ਰੋਡਕਸ਼ਨ ਤੋਂ ਉਹ ਸਾਡੇ ਹਮੇਸ਼ਾ ਹੀ ਬਿਗ ਸਪੋਂਸਰਸ ਰਹਿੰਦੇ ਨੇ ਇਜ਼ ਵੈਰੀ ਹੰਬਲ ਲਾਈਕ ਉਹ ਮਾਲਕ ਗੈਸ ਦੇ ਉਹ ਕਿੰਗ ਨੇ ਜੀ ਯੂ ਨੋ ਸੋ ਹੀ ਇਜ਼ ਵੈਰੀ ਹੰਬਲ ਗਾਇ ਲਾਈਕ ਤੁਸੀਂ ਮਿਲੋ ਉਹਨਾਂ ਦੀ ਜਦੋਂ ਬੈਠਣ ਦਾ ਮੌਕਾ ਮਿਲਦਾ ਉਹਨਾਂ ਇਨਸਾਨਾਂ ਨਾਲ ਕਿ ਵੀ ਇੱਡੀਆਂ ਸੁਰਤਾਂ ਮਿਲਦੇ ਨੇ ਟਾਈਮ ਨਹੀਂ ਹੁੰਦਾ ਉਹਨਾਂ ਕੋਲ ਪਰ ਫਿਰ ਵੀ ਉਹ ਸਾਨੂੰ ਕਹਿੰਦੇ ਵੀ ਨੋ ਲਕੀ ਕਮ ਸਿਟ ਟਾਕ ਉਸ ਚੀਜ਼ ਨੂੰ ਬੜਾ ਮਾਣ ਮਹਿਸੂਸ ਕਰੀਦਾ ਕਿ ਇੰਨੇ ਇੰਨੇ ਵੱਡੇ ਬੰਦਿਆਂ ਨਾਲ ਰੱਬ ਮਿਲਾਉਂਦਾ ਅਤੇ ਉਹਨਾਂ ਤੋਂ ਕੁਝ ਸਿੱਖੀਦਾ ਵਾ ਵਾਕਈ ਪਿਆਰੇ ਦਰਸ਼ਕੋ ਲਖਵੀਰ ਜੌਹਲ ਜੀ ਜਿਨ੍ਹਾਂ ਦੇ ਵੱਲੋਂ ਰਾਜਵੀਰ ਐਂਟਰਟੇਨਮੈਂਟ ਜਿਨ੍ਹਾਂ ਦੀ ਕੰਪਨੀ ਹੈ ਇਸ ਸਾਲ ਟੂਰ ਸ਼ੁਰੂ ਹੋਣ ਜਾ ਰਿਹਾ ਪੰਜਾਬੀ ਵਿਰਸਾ ਮਲਵਾਕੀ ਸ਼ਹਿਰ ਤੋਂ ਟੂਰ ਸ਼ੁਰੂ ਹੋਏਗਾ ਤੁਹਾਡੇ ਨਾਲ ਮੁਲਾਕਾਤ ਕਰਾਵਾਂਗੇ ਬਹੁਤ ਜਲਦੀ ਜਦੋਂ ਹੀ ਸਿੰਗਰਸ ਇੱਥੇ ਪਹੁੰਚ ਜਾਣਗੇ ਤੁਹਾਡੇ ਅਤੇ ਮੇਰੇ ਸਾਰਿਆਂ ਦੇ ਮਨਪਸੰਦ ਕਮਲਹੀਰ ਜੀ ਮਨਮੋਹਨ ਵਾਰਿਸ ਜੀ ਅਤੇ ਸੰਗਤਾਰ ਜੀ ਤਿੰਨੋਂ ਭਰਾ ਜਿਨ੍ਹਾਂ ਨੇ ਪੰਜਾਬੀ ਗਾਇਕੀ ਨੂੰ ਇੱਕ ਉਹ ਸਾਫ਼ ਸੁਥਰਾ ਮੁਕਾਮ ਉਸ 'ਤੇ ਪਹੁੰਚਾਇਆ ਹੈਗਾ ਜਿੱਥੇ ਕਿ ਹਰ ਸਿੰਗਰ ਨੂੰ ਮਸ਼ਹੂਰ ਹੋਣ ਵਾਸਤੇ ਬੜੇ ਸ਼ਾਰਟਕੱਟਸ ਅਪਣਾਉਣੇ ਪੈਂਦੇ ਨੇ ਸੋ ਇਹਨਾਂ ਤਿੰਨਾਂ ਭਰਾਵਾਂ ਨੂੰ ਬਹੁਤ ਰੱਬ ਦੀ ਦੇਣ ਹੈ ਕਿ ਇੱਕ ਭਰਾ ਮਿਊਜ਼ਿਕ ਕੰਪੋਜ਼ ਕਰਦਾ ਹੈ ਇੱਕ ਉਸਨੂੰ ਪ੍ਰੋਡਿਊਸ ਕਰਦਾ ਹੈ ਔਰ ਇੱਕ ਉਸਨੂੰ ਗਾਉਂਦਾ ਹੈਗਾ ਤਿੰਨੋਂ ਫਿਰ ਜਦੋਂ ਸਟੇਜ 'ਤੇ ਚੜ੍ਹ ਕੇ ਉਸ ਗਾਇਕੀ ਦੇ ਨਾਲ ਰੱਬ ਦੇ ਨਾਲ ਜੁੜਦੇ ਆ ਔਰ ਆਪਣੇ ਦਰਸ਼ਕਾਂ ਨਾਲ ਜੁੜਦੇ ਹੈਗੇ ਆ ਸਰੋਤਿਆਂ ਨਾਲ ਜੁੜਦੇ ਹੈਗੇ ਆ ਅਤੇ ਉਹ ਵੱਖਰਾ ਨਜ਼ਾਰਾ ਹੁੰਦਾ ਹੈ ਸੋ ਸਾਰਿਆਂ ਦੇ ਨਾਲ ਮੁਲਾਕਾਤ ਸ਼ੋਅ ਦੇ ਦੌਰਾਨ ਤਾਂ ਹੋਏਗੀ ਹੋਏਗੀ ਲਖਵੀਰ ਜੀ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੋਈ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਪ੍ਰੋਗਰਾਮ ਵਿੱਚ ਸਿਰਫ 2 ਮਿੰਟ ਮੈਸੇਜ ਤਾਂ ਮੈਂ ਲੈਂਦਾ ਹੀ ਹਾਂ ਮੈਂ ਸਿੱਖਦਾ ਹੀ ਹਾਂ ਹਮੇਸ਼ਾ ਰੋਜ਼ ਘਰੋਂ ਨਿਕਲੀ ਦਾ ਕੁਛ ਨਾ ਕੁਛ ਕੋਸ਼ਿਸ਼ ਕਰੀਦੀ ਹੈ ਕਿ ਇੱਕ ਲਫ਼ਜ਼ ਸਿੱਖ ਕੇ ਬਾਹਰੋਂ ਆ ਜਾਈਏ ਕੁਛ ਇੱਕ ਚੀਜ਼ ਤੋਂ ਮੈਸੇਜ ਤਾਂ ਨਹੀਂ ਮੈਂ ਦੇਣ ਜੋਗਾ ਹੈਗਾ ਪਰ ਮੈਂ ਬੇਨਤੀ ਜ਼ਰੂਰ ਕਰ ਸਕਦਾ ਸਾਰਿਆਂ ਨੂੰ ਕਿ ਵੀ ਇਹ ਨਾ ਕਹੋ ਕਿ ਵੀ ਸਾਡਾ ਬੇਟਾ ਅੰਗਰੇਜ਼ੀ ਬੋਲਦਾ ਪੰਜਾਬੀ ਨਹੀਂ ਬੋਲਦਾ ਉਹਨੂੰ ਆਉਂਦੀ ਨਹੀਂ ਪੰਜਾਬੀ ਉਹ ਪੰਜਾਬੀ ਤਾਂ ਆਊਗੀ ਜਦੋਂ ਤੁਸੀਂ ਕੰਮ ਤੋਂ ਕੰਮ ਕਰਦੇ ਹੋ 8 ਘੰਟੇ 10 ਘੰਟੇ 1 ਘੰਟਾ ਤੁਸੀਂ ਉਹਦੇ ਨਾਲ ਸਪੈਂਡ ਕਰੋ ਇੱਕ ਫਾਦਰ ਦੀ ਮੈਂ ਵੀ ਫਾਦਰ ਹਾਂ ਇਹ ਜ਼ਿੰਮੇਵਾਰੀ ਨਹੀਂ ਹੈਗੀ ਕਿ ਵੀ ਉਹਨੇ ਕੰਮ ਕਰਕੇ ਇਹ ਚੱਕ ਲਿਆ ਕੇ ਘਰੇ ਦੇ ਦੇਣਾ ਉਹਦੀ ਜ਼ਿੰਮੇਵਾਰੀ ਇਹ ਆ ਕਿ ਉਹ ਆਪਣੇ ਬੱਚੇ ਨੂੰ ਟਾਈਮ ਕਿੰਨਾ ਦਿੰਦਾ ਜੇ ਉਹ ਬੱਚਾ ਕੁਛ ਸਮੇਂ ਬਾਅਦ ਕਹਿੰਦੇ ਵੀ ਸਾਡਾ ਬੱਚਾ ਇੱਧਰ ਉੱਧਰ ਜਾਂਦਾ ਇਟ ਮੀਨਸ ਤੁਸੀਂ ਉਹਦਾ ਟਾਈਮ ਐਮਟੀ ਰੱਖਿਆ ਉਹਨੇ ਉਹ ਸਪੇਸ ਕਿਤੇ ਹੋਰ ਜਾ ਕੇ ਐਡਜਸਟ ਕਰ ਲਿਆ ਉਸ ਜਗ੍ਹਾ 'ਤੇ ਜਾ ਕੇ ਜਦੋਂ ਐਡਜਸਟ ਕਰ ਲੈਂਦਾ ਉੱਥੋਂ ਵਾਪਸ ਲਿਆਉਣਾ ਉਹਨੂੰ ਬਹੁਤ ਮੁਸ਼ਕਿਲ ਹੁੰਦਾ ਤਾਂ ਪਲੀਜ਼ ਮੇਰੀ ਰਿਕੁਐਸਟ ਆ ਕਿ ਆਪਣੇ ਬੱਚਿਆਂ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰੋ ਔਰ ਕੋਈ ਵੀ ਸ਼ੋਅ ਜਦੋਂ ਆਉਂਦਾ ਟੂਰਨਾਮੈਂਟ ਹੁੰਦਾ ਜਾਂ ਕੁਛ ਵੀ ਧਾਰਮਿਕ ਸਾਡੇ ਚੀਜ਼ ਹੁੰਦੀ ਆ ਤਾਂ ਉੱਥੇ ਪਲੀਜ਼ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਔਰ ਦੱਸੋ ਕਿ ਪੰਜਾਬੀ ਅਤੇ ਪੰਜਾਬੀ ਹਾਂ ਅਸੀਂ ਕੀ ਹਾਂ ਕਿੱਥੋਂ ਆਏ ਹਾਂ ਅਤੇ ਕਿੱਥੇ ਜਾਣਾ ਬਿਲਕੁਲ ਠੀਕ ਜਲ ਸਾਹਿਬ ਸਟੂਡੀਓ ਵਿੱਚ ਆਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਫੋਨ ਦੀ ਇੱਕ ਤਾਰ ਕਰ ਦੇਣਗੇ ਸ਼ੁਰੂ ਲਾਈਨ ਹੋ ਜਾਏਗੀ ਸਤਿ ਸ਼੍ਰੀ ਅਕਾਲ ਥੈਂਕ ਯੂ ਸਤਿ ਸ਼੍ਰੀ ਅਕਾਲ ਸਾਰੇ